जस टीवी देख रहे तुसी, मैं के पी सिंह तुहाडा स्वागत करदा। पंजाब सरहदी सूबा ते पंजाब विच अक्सर बहुत साल पहला इहो जिहियां खबरां सुणन नूं मिलदियां सी कि पंजाब विच दहशतगर्दी साजिशां जिहड़ियां उहनां दा पर्दाफाश हुंदा, दहशतगर्दी साजिश दे करके पंजाब डिस्टर्ब रहिंदा, इहो जिहियां खबरां आम सुणन नूं मिलदियां सी। पर हुण इक खबर आई है, पंजाब नूं साजिश दे रूट वजों वरत्या जा रिहा ते इह सरहद पारों साजिश हो रही है। इह सुरक्षा एजेंसियां ने दावा कीता ते दावा इस आधार पर किया क्योंकि कुछ क जड़े शक्की लोग है दहशतगर्द जिन्हों नू सुरक्षा एजेंसियां कहिंदियां उन्होंने फड़े सीगे ते जड़े हथियार है उन्हां दी बरामदगी हुई सी। उन्हां तो बाद पुछगिछ हुई, उस पुछगिछ तो बाद खुलासा होया कि ड्रोन जरिए इस सरहद पार तो सप्लाई की जा रही है। तो जो तो एक खुलासा होया, सारे हरकत में आके अलर्ट ते सुरक्षा एजेंसियां ते जांच हो रही है। पर इस जांच के विचाले सवाल एको पुछा कि ड्रोन वाली साजिश का टारगेट की? ਅਸੀਂ ਬਹਿਸ ਕਿਉਂ ਕਰ ਰਹੇ ਹਾਂ, ਟੂ ਦਾ ਪੁਆਇੰਟ ਵੇ ਤੁਹਾਨੂੰ ਪੁਆਇੰਟ ਟੂ ਪੁਆਇੰਟ ਦੱਸ ਸੀਗੇ। ਪੰਜਾਬ ਦੇ ਸਰਹੱਦੀ ਖੇਤਰ 'ਚੋਂ ਬਰਾਮਦ ਹਥਿਆਰਾਂ ਦੀ ਖੇਪ 'ਤੇ ਵੱਡਾ ਖੁਲਾਸਾ ਹੋਇਆ। ਸੁਰੱਖਿਆ ਏਜੰਸੀਆਂ ਨੇ ਸਰਹੱਦ ਪਾਰੋਂ ਡਰੋਨ ਜ਼ਰੀਏ ਹਥਿਆਰ ਸਪਲਾਈ ਦਾ ਦਾਅਵਾ ਕੀਤਾ। ਪੰਜਾਬ ਦੇ DGP ਮੁਤਾਬਕ ਦਹਿਸ਼ਤਗਰਦਾਂ ਨੇ ਇੱਕ ਡਰੋਨ ਸਾੜਨ ਦੀ ਵੀ ਕੋਸ਼ਿਸ਼ ਕੀਤੀ ਹੈ ਕਿਉਂਕਿ ਡਰੋਨ ਖਰਾਬ ਸੀਗਾ ਦੱਸਿਆ ਜਾ ਰਿਹਾ ਅਤੇ ਅੱਜ ਸਾਡੇ ਡਰੋਨ ਨੂੰ ਬਰਾਮਦ ਵੀ ਕਰ ਲਿਆ ਗਿਆ। ਝਵਾਲ 'ਚੋਂ ਬਰਾਮਦਗੀ ਹੋਈ ਹੈ ਅਤੇ ਬੀਤੇ ਦਿਨ ਜਿਹੜੇ ਮੁਲਜ਼ਮ ਕਾਬੂ ਕੀਤੇ ਸੀ ਉਹਨਾਂ ਤੋਂ ਪੁੱਛਗਿੱਛ ਮਗਰੋਂ ਇਹ ਬਰਾਮਦਗੀ ਕੀਤੀ ਗਈ ਹੈ। ਮੁੱਖ ਮੰਤਰੀ ਨੇ ਚਿੰਤਾ ਜਤਾਈ ਹੈ, ਜ਼ਾਹਿਰ ਹੈ ਸੂਬੇ ਦੇ ਮੁੱਖ ਮੰਤਰੀ ਚਿੰਤਾ ਜਾਣੀ ਚਾਹੀਦੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ ਅਤੇ ਨਾਲੇ ਕਿਹਾ ਗਿਆ ਕਿ ਆਰਟੀਕਲ 370 ਤੋਂ ਬਾਅਦ ਇਹ ਸਭ ਕੁਝ ਹੋ ਰਿਹਾ। ਪਾਕਿਸਤਾਨ ਬੁਖਲਾਇਆ ਹੋਇਆ। ਬਾਰਡਰ ਰੇਂਜ ਦੇ IG ਪਰਮਾਰ ਨੇ ਡਰੋਨ ਮਿਲਣ ਬਾਰੇ ਸੂਚਨਾ ਹੋਣ ਤੋਂ ਇਨਕਾਰ ਕੀਤਾ ਅਤੇ ਸੁਰੱਖਿਆ ਏਜੰਸੀਆਂ ਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ ISI 'ਤੇ ਸ਼ੱਕ ਹੈ। ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਵਿੱਚ ਅਲਰਟ ਹੈ। ਪਠਾਨਕੋਟ ਵਿੱਚ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿਉਂਕਿ ਪਠਾਨਕੋਟ ਉਹ ਖੇਤਰ ਹੈਗਾ ਜਿਹੜਾ ਜੰਮੂ ਕਸ਼ਮੀਰ ਦੇ ਨਾਲ ਵੀ ਸਿੱਧਾ ਸਿੱਧਾ ਲੱਗਦਾ ਹੈਗਾ ਅਤੇ ਇਸ ਸਾਰੇ ਸਭ ਕੁਛ 'ਤੇ ਪੰਜਾਬ ਦੇ DGP ਕੀ ਕਹਿ ਰਹੇ ਆ ਪਹਿਲਾਂ ਉਸ ਸੁਣ ਲਈ। सब कुछ बता चुके हैं, जो सामान है उसकी रिकवरी हुई थी जिसके बारे में हमने जिक्र किया था, जो 5 असॉल्ट राइफलें, 4 पिस्टल्स, हैंड ग्रेनेड्स, कुछ वॉकी टॉकी सेट्स थे, सैटेलाइट फ़ोन थे, वो सामान आया है। हमें ये भी अभी अब तक क्लियर हो गया है कि ये ड्रोन्स के माध्यम से ये सामान आया है, तो उसकी बाकी तहकीकात जारी है कि कहाँ जाना था, क्या उससे करना था। कोई अच्छे काम के लिए तो नहीं आया था, जो मैं पहले भी ये क्लियर कर चुका हूँ नहीं है। इसमें सेंट्रल एजेंसीज़ भी हैं, NIA को हमने भी लिख के भेजा है कि वो इसकी, क्योंकि दूसरे राज्य और कुछ लोग बाहर बैठे हुए हैं जिन लोगों ने ये कॉन्स्पिरेसी साजिश जो अंजाम में लाए, तो उनसे करने के लिए NIA भी इन्वेस्टिगेशन कर रही है। वो एक ड्रोन जो सामान यहाँ पे ला रहा था तो शायद वापसी पे शायद वो गिर गया सामान छोड़ने के बाद, तो उसको उन्होंने इसको बताया आकाशदीप को कि वो सामान, कि वो ड्रोन गिर गया है, फिर उसको वहाँ पे भेजा, तो इन लोगों ने उसको ड्रोन को उसको एक दूसरे एक अबेंडेंड शेलर था जो जबाल में था, तो वहाँ पे ले जाके इन लोगों ने उसको जलाया। कुछ चीज़ें, कुछ स्टील की कुछ चीज़ें थीं जो कहीं दूसरी जगह फेंक के आए हैं, तो उसकी रिकवरी करने की कोशिश कर रहे हैं। बड़ा सवाल इस डिबेट के पिछे पूछा जाएगा कि ड्रोन वाली साजिश दे ਪੰਜਾਬ 'ਚ ਹੋਏ ਖੁਲਾਸੇ ਦਾ ਕਸ਼ਮੀਰ ਦੀ ਧਾਰਾ 370 ਹਟਾਉਣ ਨਾਲ ਕੀ ਲਿੰਕ ਹੈਗਾ? ਇਸੇ ਸਵਾਲ 'ਤੇ ਇਸ ਬਹਿਸ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰੁਫ ਕਰਾ ਰਹੇ ਹਾਂ। ਇਸ ਪੈਨਲ ਦੇ ਵਿੱਚ ਕਾਂਗਰਸ ਦੀ ਗੈਰ ਮੌਜੂਦਗੀ ਹੈ ਕਿਉਂਕਿ ਉਹ ਲਗਾਤਾਰ ਡਿਬੇਟ ਵਿੱਚ ਨਹੀਂ ਆ ਰਹੇ ਕਿ ਜਦੋਂ ਆਉਣਗੇ ਉਹਨਾਂ ਤੋਂ ਵੀ ਸਵਾਲ ਜਵਾਬ ਹੋਣਗੇ ਜ਼ਰੂਰ, ਕਿਉਂਕਿ ਸਰਕਾਰ ਉਹਨਾਂ ਕੋਲ ਹੈਗੀ ਹੈ ਪੰਜਾਬ ਦੀ। ਵਿਕਰਮਜੀਤ ਸਿੰਘ ਸੀਨੀਅਰ ਜਰਨਲਿਸਟ ਨੇ, ਵਿਕਰਮਜੀਤ ਸਿੰਘ ਤੁਹਾਡਾ ਬਹੁਤ ਸਵਾਗਤ ਹੈ। ਸ਼ਸ਼ੀਕਾਂਤ ਜੀ ਸਾਬਕਾ DGP ਨੇ ਜਿਹਨਾਂ ਦੇ ਪੰਜਾਬ ਦੇ, ਸ਼ਸ਼ੀਕਾਂਤ ਜੀ ਤੁਹਾਡਾ ਬਹੁਤ ਸਵਾਗਤ ਹੈ। ਅਮਰਜੀਤ ਸਿੰਘ ਧਾਰਨੀ ਸ਼੍ਰੋਮਣੀ ਅਕਾਲੀ ਦਲ ਬੁਲਾ ਰਿਹਾ, ਧਾਰਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਗਗਨਦੀਪ ਸਿੰਘ ਚੱਡਾ ਆਮ ਆਦਮੀ ਪਾਰਟੀ ਬੁਲਾ ਰਿਹਾ, ਗਗਨਦੀਪ ਸਿੰਘ ਚੱਡਾ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾ ਸਵਾਲ ਮੈਂ ਪੋਲੀਟੀਕਲੀ ਕਰਨਾ ਚਾਹੂੰਗਾ। ਧਾਰਨੀ ਸਾਹਿਬ, ਇਹ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਮੁੱਦਾ ਹੈਗਾ, ਅਕਾਲੀ ਦਲ ਇਸ 'ਤੇ ਕਿਉਂ ਨਹੀਂ ਬੋਲਦਾ ਪਿਆ? ਦੇਖੋ, ਅਕਾਲੀ ਦਲ ਕਿਉਂ ਨਹੀਂ ਬੋਲਦਾ ਹੈਗਾ ਜੀ, ਜੋ ਇਹ ਅਸੀਂ ਤਾਂ ਸ਼ਰੇਆਮ ਕਹਿੰਦੇ ਹਾਂ ਕਿ ਇਹ ਜਿਹੜਾ ਕੁਛ ਹੋ ਰਿਹਾ ਇਹ ਸਾਰੇ ਦਾ ਸਾਰਾ ਇਹਦੇ ਵਿੱਚ ISI ਦਾ ਹੱਥ ਹੈਗਾ। ਔਰ ਨਾਲ ਦੀ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਸਿੱਖ ਫੋਰ ਜਸਟਿਸ ਜਿਹੜਾ ਹੈਗਾ ਪਿਛਲੇ ਦਿਨਾਂ ਤੋਂ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰ ਰਿਹਾ, ਉਸ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਔਰ ਗੱਲਾਂ ਕਰਨ 'ਤੇ ਮੈਂ ਸਾਡੀ ਸ਼੍ਰੋਮਣੀ ਅਕਾਲੀ ਦਲ ਤਾਂ ਇਸ ਗੱਲ ਨੂੰ ਮੰਨਦੀ ਹੈਗੀ ਆ ਕਿ ਤੁਹਾਨੂੰ ਲੱਗਦਾ ਕਿ ਇਸ ਦਾ ਖਾਲਿਸਤਾਨੀ ਕਨੈਕਸ਼ਨ ਹੈ? ਬਿਲਕੁਲ ਹੈਗੇ ਆ ਜੀ ਖਾਲਿਸਤਾਨੀ ਕਨੈਕਸ਼ਨ, ਕਿਉਂਕਿ ਖਾਲਿਸਤਾਨ ਜਿੰਦਾਬਾਦ ਫੋਰਸ ਨੇ ਇਹਦੀ ਜਿਹੜੀ ਹੈਗੀ ਜ਼ਿੰਮੇਵਾਰੀ ਲਈ ਹੈਗੀ ਆ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਆਪਣਾ
केपी जी इहदे विच कल्ला हिंदुस्तान या पंजाब दी गल नहीं हैगी, इहदे नाल इंटरनेशनल लिंक्स है जिहड़े ਉਹ ਜਿਹੜੇ ਹੈਗੇ ਆ ਇਹਦੇ ਨਾਲ ਜੁੜੇ ਹੋਏ ਹੈਗੇ ਆ। ਤੁਸੀਂ ਕਹਿ ਰਹੇ ਹੋ ਖਾਲਿਸਤਾਨ ਨਾਲ ਲਿੰਕ ਕਿੰਦਾ ਹੈਗਾ, ਬਿਲਕੁਲ ਹੈਗਾ। ਤੁਸੀਂ ਕਹਿ ਰਹੇ ਹੋ ਕਿ ਇੰਟਰਨੈਸ਼ਨਲ ਲਿੰਕ ਕਿੰਦਾ ਹੈਗਾ, ਬਿਲਕੁਲ ਹੈਗੇ ਆ ਜੀ। ਕਸ਼ਮੀਰ ਦੀ ਧਾਰਾ 370 ਹਟਾਉਣ ਨਾਲ ਵੀ ਇਹਦਾ ਲਿੰਕ ਹੈ, ਬਿਲਕੁਲ ਹੈਗਾ ਜੋ ਕੈਪਟਨ ਸਾਹਿਬ ਕਹਿ ਰਹੇ। ਬਿਲਕੁਲ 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 ਦੇਖੋ ਮੈਂ ਠੀਕ ਹੈ ਠੀਕ ਹੈ ਹਾਂ ਮੈਨੂੰ ਇੱਕ ਵਾਰ ਬੋਲ ਮੈਂ ਆ ਰਿਹਾ ਗਗਨ ਸਿੰਘ ਚੱਡਾ। ਹਾਂਜੀ ਸਰ, ਤੁਹਾਨੂੰ ਕੀ ਲੱਗਦਾ ਸਰ ਜਿੱਥੇ ਤੱਕ ਤੁਸੀਂ ਵੀ ਬੋਲਦੇ ਪਏ ਇਸ ਮੁੱਦੇ ਤੇ, ਸਰ ਅਸੀਂ ਬੋਲ ਰਹੇ ਹਾਂ ਕਿਉਂ ਨਹੀਂ ਬੋਲ ਰਹੇ? ਸਾਡੇ ਬਿਆਨਸ ਵੀ ਆ ਚੁੱਕੇ ਨੇ ਤੇ ਈਵਨ ਭਗਵੰਤ ਮਾਨ ਜੀ ਅਮਿਤ ਸ਼ਾਹ ਜੀ ਨੂੰ ਇਸ ਬਾਰੇ ਇੱਕ ਲੈਟਰ ਵੀ ਲਿਖ ਕੇ ਦੇਣਗੇ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਤੇ ਇੱਕ ਗੱਲ ਜਿਹੜੀ ਅਸੀਂ ਇੱਥੇ ਧਿਆਨ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਧਰਨੀ ਸਾਹਿਬ ਨੇ ਵੀ ਕਿਹਾ ਕਿ ਇੱਥੇ ਮਲਟੀਪਲ ਕੰਟਰੀਜ਼ ਦੇ ਲਿੰਕ ਵੀ ਨਿਕਲ ਕੇ ਆ ਰਹੇ ਨੇ, ਜਿਹੜੀ ਇਨਵੈਸਟੀਗੇਸ਼ਨ ਦੀ ਹੁਣ ਤੱਕ ਦੀ ਰਿਪੋਰਟ ਹੈ ਉੱਥੇ ਜਰਮਨੀ ਦਾ ਵੀ ਜ਼ਿਕਰ ਆ ਰਿਹਾ, ਉੱਥੋਂ ਔਰਕੈਸਟਰ ਹੋਣ ਦੀ ਵੀ ਗੱਲ ਆ ਰਹੀ ਹੈ ਕਿ ਇਹ ਸਾਰਾ ਜਿਹੜਾ ਪਲੈਨਿੰਗ ਸੀ ਉੱਥੋਂ ਮੋਨੀਟਰ ਕੀਤੀ ਜਾ ਰਹੀ ਸੀ, ਵਿੱਚ ISI ਦਾ ਵੀ ਲਿੰਕ ਹੱਥ ਆ ਰਿਹਾ। ਅਤੇ ਬਟ ਓਬਵੀਅਸ ਹੈ ਕਿ ਜਿਹੜੀ ਖਾਲਿਸਤਾਨ ਜ਼ਿੰਦਾਬਾਦ ਫੋਰਸ ਹੈ ਉਹਨਾਂ ਨੇ ਵੀ ਜ਼ਿੰਮੇਵਾਰੀ ਲਈ ਹੈ, ਤਾਂ ਮਲਟੀਪਲ ਪੀਪਲ ਇਨਵੋਲਵਡ ਅਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਸਰਕਾਰ ਨੂੰ। ਜੋ ਕੈਪਟਨ ਸਾਹਿਬ ਕਹਿ ਰਹੇ ਆ 370 ਬਾਰੇ, ਜੋ ਉਹਨਾਂ ਨੇ ਸਟੇਟਮੈਂਟ ਹੈਗੀ ਕੈਪਟਨ ਅਮਰਿੰਦਰ ਦੀ, ਆਮ ਆਦਮੀ ਪਾਰਟੀ ਉਹਨਾਂ ਇਤਫਾਕ ਰੱਖਦੀ ਹੈ। ਸਰ ਗੱਲ ਇਹ ਹੈ ਕਿ ਆਪਾਂ ਟਾਈਮ ਐਂਡ ਅਗੇਨ ਗੱਲ ਕਸ਼ਮੀਰ ਦੀ ਤਾਂ ਕਰ ਰਹੇ ਹਾਂ, ਬਟ ਕਿਤੇ ਨਾ ਕਿਤੇ ਜਿਹੜੀ ਲੈਂਡਿੰਗ ਆਫ ਵੈਪਨਸ ਹੋਈ ਆ ਉਹ ਪੰਜਾਬ ਦੇ ਵਿੱਚ ਹੋਈ ਹੈ, ਪੰਜਾਬੀ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਉਹਦੇ ਵਿੱਚ ਯੂਟੀਲਾਈਜ਼ ਕੀਤਾ ਗਿਆ, ਤਾਂ ਮੈਂ ਇਹ ਸਮਝਦਾ ਕਿ ਈਕੁਅਲੀ ਪੰਜਾਬ ਦੇ ਵਿੱਚ ਵੀ ਇਹ ਕੋਈ ਐਕਟੀਵਿਟੀ ਪਲਾਨ ਕਰ ਰਹੇ ਹੋ ਸਕਦੇ ਸੀ, ਤਾਂ ਉਸ ਚੀਜ਼ 'ਤੇ ਵੀ ਧਿਆਨ ਦੇਣਾ ਚਾਹੀਦਾ। 370 ਨਾਲ ਲਿੰਕ ਹੈ ਜਾਂ ਨਹੀਂ? ਬਿਲਕੁਲ 370 ਦੇ ਨਾਲ ਜ਼ਰੂਰ ਹੈਗਾ ਲਿੰਕ ਹੈਗਾ, ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਪਿਛਲੇ ਦਿਨੀ ਜਦੋਂ ਮੋਦੀ ਸਾਹਿਬ ਗਏ ਹੈਗੇ ਅਮਰੀਕਾ ਦੇ ਵਿੱਚ, ਉੱਥੇ ਡੋਨਲਡ ਟਰੰਪ ਨੇ ਇੱਕ ਆਪਣੇ ਸਟੇਟਮੈਂਟ ਦੇ ਵਿੱਚ ਕਿਹਾ ਕਿ ਇਸਲਾਮਿਕ ਟੈਰੋਰਿਜ਼ਮ ਨੂੰ ਅਸੀਂ ਜਿਹੜਾ ਖਤਮ ਕਰਾਂਗੇ, ਔਰ ਇਸਲਾਮਿਕ ਟੈਰੋਰਿਜ਼ਮ ਕਿੱਥੇ ਚੱਲ ਰਿਹਾ? ਪਾਕਿਸਤਾਨ ਔਰ ਕਸ਼ਮੀਰ ਦੇ ਵਿੱਚ। ਇਸ ਕਰਕੇ ਜਿਹੜਾ ਹੈਗਾ 370 ਟੈਰੋਰਿਜ਼ਮ ਦੀ ਸਟੇਟਮੈਂਟ ਨਾਲ ਤੁਸੀਂ ਇਤਫਾਕ ਰੱਖਦੇ ਹੋ? ਟੈਰੋਰਿਜ਼ਮ ਟੈਰੋਰਿਜ਼ਮ ਕਿਉਂ ਨਹੀਂ? ਇਹਦੇ ਪਿੱਛੇ ਪਾਰੇ ਨੂੰ ਬੈਕ ਜਿਹੜੀ ਹੈਗੀ ਆ ISI ਕਰ ਰਹੀ ਹੈਗੀ ਆ, ਚਾਹੇ ਉਹ ਕਿਸੇ ਨੂੰ ਇਮੋਸ਼ਨਲੀ ਯੂਜ਼ ਕਰ ਰਹੀ ਆ। ਅਕਾਲੀ ਦਲ ਦੇ ਇਸ ਕਮੈਂਟ ਤੇ ਤੁਸੀਂ ਕੀ ਕਹੋਗੇ, ਤੇ ਜੋ ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕੀਤਾ ਹੈਗਾ ਉਸ ਤੇ ਕੀ ਕਹੋਗੇ? ਦੇਖੋ ਜਿੱਥੇ ਤੱਕ ਮੇਰਾ ਆਪਣਾ ਐਕਸਪੀਰੀਅੰਸ ਹੈਗਾ, ਕੋਸ਼ਿਸ਼ ਜ਼ਰੂਰ ਲਗਾਤਾਰ ਪਾਕਿਸਤਾਨ ਵੱਲੋਂ ਹੁੰਦੀ ਰਹੀ ਹੈ ਕਿ ਜਿਹੜੇ ਖਾਲਿਸਤਾਨ ਕਸ਼ਮੀਰ ਅਤੇ ਪਾਕਿਸਤਾਨ ਦੀ ਜਿਹੜੀ ਇੱਕ ਨੈਕਸਸ ਸੀ ਉਹਨੂੰ ਰਿਵਾਈਵ ਕਰਨ ਦੀ, ਪਰ ਇਹ ਜਿਹੜੀ ਘਟਨਾ ਹੋਈ ਹੈ ਮੈਂ ਨਹੀਂ ਸਮਝਦਾ ਕਿ ਇਹਦੇ ਵਿੱਚ ਕੋਈ ਖਾਲਿਸਤਾਨ ਦੀ ਗੱਲ ਹੈਗੀ ਹੈ। ਦੇ ਹੈਵ ਜਸਟ ਯੂਜ ਕੁਛ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਯੂਜ਼ ਕੀਤਾ ਗਿਆ ਹੈਗਾ ISI ਵੱਲੋਂ, ਚਾਈਨੀਜ਼ ਡਰੋਨ ਸੀ ਕਹਿੰਦੇ ਹੈਗੇ ਨੇ, ਔਰ ਇੱਥੇ ਭੇਜ ਕੇ ਯੇਸ ਪੰਜਾਬ ਦੇ ਵਿੱਚ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਹੈਗੀ ਹੈ, ਪਰ ਮੈਨੂੰ ਨਹੀਂ ਜਾਪਦਾ ਹੈਗਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਜਾਂ ਖਾਲਿਸਤਾਨ ਮੂਵਮੈਂਟ ਦੇ ਫਿਰ ਕੋਈ ਰਿਵਾਈਵਲ ਦੇ ਚਾਂਸਿਸ ਹੈਗੇ ਨੇ ਜਾਂ ਇਸ ਤਰ੍ਹਾਂ ਕੁਛ ਹੋ ਸਕਦਾ ਹੈ। ਹਾਂ, ਕੁਛ ਅਨਸਰ ਇਸ ਤਰ੍ਹਾਂ ਜ਼ਰੂਰ ਹੈਗੇ ਨੇ ਜਿਨ੍ਹਾਂ ਨੂੰ ਮਿਸਯੂਟੀਲਾਈਜ਼ ਜ਼ਰੂਰ ISI ਅਤੇ ਪਾਕਿਸਤਾਨ ਕਰੇਗਾ। ਉਹਦੀ ਵਜ੍ਹਾ ਕੀ ਹੋ ਸਕਦੀ ਸ਼ਸ਼ੀਕਾਂਤ ਜੀ? ਉਹਦੀ ਵਜ੍ਹਾ ਇਹ ਹੈਗੀ ਹੈ ਕਿ ਜੇ ਪਿਛਲੇ ਦਿਨ ਪੰਜਾਬ 'ਚ ਜਿਹੜਾ ਹੋਇਆ ਹੈਗਾ, ਪੰਜਾਬ ਦੇ ਜਿੰਨੇ ਵੀ ਪਾਪੂਲੇਸ਼ਨ ਹੈਗੀ ਹੈ ਰਿਸਪੈਕਟਿਵ ਆਫ ਦੇਅਰ ਰੈਲੀਜਨ, ਕਾਸਟ ਔਰ ਕਮਿਊਨਿਟੀ, ਉਹਨਾਂ ਨੇ ਉਹ ਜਿਹੜਾ ਮਾੜਾ ਵਕਤ ਸੀ ਵੇਖਿਆ ਸੀ। ਇਸ ਕਰਕੇ ਲਗਾਤਾਰ ਇਹ ਇੰਟੈਲੀਜੈਂਸ ਏਜੰਸੀਜ਼ ਦਾ ਵਿਊ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਮੂਵਮੈਂਟ ਰਿਵਾਈਵ ਕਰਨ ਦੀ ਕੋਈ ਪੋਸੀਬਿਲਿਟੀ ਨਹੀਂ ਹੈਗੀ। ਹਾਂ, ਕੋਈ ਡਿਸਗ੍ਰੰਟਲਡ ਐਲੀਮੈਂਟ ਜ਼ਰੂਰ ਹੁੰਦੇ ਹੈਗੇ ਨੇ ਜਿਨ੍ਹਾਂ ਦਾ ਯੂਟੀਲਾਈਜੇਸ਼ਨ ਲਗਾਤਾਰ ਇੰਟੈਲੀਜੈਂਸ ਏਜੰਸੀਜ਼ ਕਰ ਲੱਗਦਾ ਕਿ ਖਾਲਿਸਤਾਨ ਦਾ ਹੋਆ ਖੜਾ ਕੀਤਾ ਜਾ ਰਿਹਾ। ਯੇਸ, ਹਊਆ ਖੜਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈਗੀ, ਇਸੇ ਕਰਕੇ ਇੱਥੇ ਆਇਆ ਸੀ, ਕੋਈ ਸ਼ਾਇਦ ਪੰਜਾਬੀ ਜਿਹੜੇ ਹੈਗੇ ਨੇ ਉਹਦੇ 'ਚ ਇਨਵੋਲਵ ਕੀਤੇ ਗਏ। ਠੀਕ ਹੈ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਵਿਕਰਮਜੀਤ ਸਿੰਘ ਤੋਂ ਸਮਝਣ ਦੀ ਕੋਸ਼ਿਸ਼ ਕਰਾਂ ਕਿ ਇਹ ਡਰੋਨ ਵਾਲੀ ਸਾਜਿਸ਼ ਦਾ ਟਾਰਗੇਟ ਹੈ ਉਹ ਇਕੱਲਾ ਪੰਜਾਬ ਹੈ ਜਾਂ ਪੂਰਾ ਭਾਰਤ ਹੈ ਅਤੇ ਕਸ਼ਮੀਰ 'ਚ ਧਾਰਾ 370 ਹਟਾਉਣਾ ਇਹਦਾ ਲਿੰਕ ਹੀ ਹੈਗਾ। ਇਹ ਸਾਰੇ ਸਵਾਲ ਵਿਕਰਮਜੀਤ ਸਿੰਘ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ, ਬ੍ਰੇਕ ਤੋਂ ਵਾਪਸ ਆ ਰਹੇ। ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛਦੇ ਹਾਂ, ਡਰੋਨ ਵਾਲੀ ਸਾਜਿਸ਼ 'ਤੇ ਪੰਜਾਬ 'ਚੋਂ ਖੁਲਾਸੇ ਦਾ ਕਸ਼ਮੀਰ ਦੀ ਧਾਰਾ 370 ਹਟਾਉਣ ਨਾਲ ਕੀ ਲਿੰਕ ਹੈ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੈਪਟਨ ਸਾਹਿਬ ਦੀ ਸਟੇਟਮੈਂਟ 'ਤੇ ਜਵਾਬ ਨਹੀਂ ਦਿੱਤਾ ਸੀ, ਮੈਂ ਪਹਿਲਾਂ ਸਵਾਲ ਕੀਤਾ ਸੀ ਤੁਹਾਨੂੰ।
ਕੈਪਟਨ ਸਾਹਿਬ ਦੀ ਸਟੇਟਮੈਂਟ ਜਿਹੜੀ ਹੈਗੀ ਹੈ ਉਹ ਮੈਂ ਸਮਝਣਾ ਹੈਗਾ ਜੇ ਉਹਨਾਂ ਨੇ ਬੇਸਿਕਲੀ ਜਿਹੜਾ ਟਵੀਟ ਕੀਤਾ ਸੀ ਉਹਦੇ 'ਚ ਮੇਰਾ ਇੰਨਾ ਹੀ ਕਮੈਂਟ ਹੈਗਾ ਕਿ ਜਿਹੜੇ ਨੈਸ਼ਨਲ ਸਿਕਿਉਰਿਟੀ ਦੇ ਮਸਲੇ ਹੁੰਦੇ ਹੈਗੇ ਨੇ ਉਹ ਟਵੀਟ ਦੇ ਰਾਹੀਂ ਹੱਲ ਨਹੀਂ ਹੁੰਦੇ ਹੈਗੇ ਨੇ, ਉਹਨਾਂ ਦੇ ਬਾਰੇ ਇੱਕ ਸਰਟਨ ਅਮਾਊਂਟ ਆਫ ਕੌਨਫੀਡੈਂਸ਼ੀਅਲਿਟੀ ਜ਼ਰੂਰੀ ਹੁੰਦੀ ਹੈਗੀ ਹੈ। ਯੈਸ, ਉਹਨਾਂ ਨੂੰ ਸਿੱਧੇ ਗ੍ਰਹਿ ਮੰਤਰੀ ਦੇ ਨਾਲ ਜਾਂ ਪ੍ਰਧਾਨ ਮੰਤਰੀ ਦੇ ਨਾਲ ਜਾਂ ਪੁਲਿਸ ਜਿਹੜੀ ਹੈਗੀ ਉਹਨੂੰ NIA ਦੇ ਨਾਲ ਜਾਂ ਇੰਟੈਲੀਜੈਂਸ ਏਜੰਸੀ ਨਾਲ ਗੱਲ ਕਰਨੀ ਚਾਹੀਦੀ ਸੀ, ਇਹਦੀ ਕੋਈ ਟਵੀਟ ਨਹੀਂ ਬਣੀ। ਇਹਦਾ ਮਤਲਬ ਜਿਹੜੀ ਬਾਕੀ ਪੋਲੀਟੀਕਲ ਪਾਰਟੀਆਂ ਹੈਗੀਆਂ ਸਿਆਣਪ ਵਰਤੀਆਂ ਪਈਆਂ ਜੇ ਉਹ ਸਟੇਟਮੈਂਟ ਇੱਦਾਂ ਹੀ ਨਹੀਂ ਦੇ ਰਹੀਆਂ। ਹਾਂ, ਮੈਂ ਕਹਾਂਗਾ ਕਿ ਜਿਹੜਾ ਕੈਪਟਨ ਸਾਹਿਬ ਵੱਲੋਂ ਜਿਹੜਾ ਬਿਆਨ ਆਇਆ ਹੈਗਾ, ਟਵੀਟ ਆਇਆ ਹੈਗਾ, ਗਲਤ ਹੈਗੀ। ਹੋ ਸਕਦਾ ਹੈਗਾ ਇਹਦਾ ਮਤਲਬ ਆਏ ਕਿ ਪੰਜਾਬ ਦੇ ਜਿਹੜੇ ਬਾਈਪੋਲ ਹੋਣ ਜਾ ਰਹੇ ਹੈਗੇ ਨੇ ਉਹਦੇ ਨਾਲ ਇਸਨੂੰ ਤਾਲਾ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਏ। ਯੈਸ, ਆਲ ਐਪਰੀਸ਼ੀਏਟ ਅਦਰ ਪਾਰਟੀ। ਠੀਕ ਹੈ, ਵਿਕਰਮਜੀਤ ਸਿੰਘ, ਮੈਂ ਪਹਿਲਾਂ ਪੋਲੀਟੀਕਲ ਸਟੇਟਮੈਂਟ 'ਤੇ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹੂੰਗਾ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਹੈਗੀ ਹੈ ਕਿ ਉਸ ਵਿੱਚ ਓਨਾ ਵਜ਼ਨ ਹੈ ਜਾਂ ਅਸਲ ਵਿੱਚ ਮਕਸਦ ਕੋਈ ਹੋਰ ਹੈਗਾ, ਸਾਜਿਸ਼ ਕੋਈ ਹੋਰ ਹੈਗੀ ਹੈ। ਦੇਖੋ, ਅਨਫੋਰਚੁਨੇਟਲੀ KPG ਜਿਹੜੀ ਟੈਰਰਿਜ਼ਮ ਔਰ ਸਿਕਿਉਰਿਟੀ ਦੀ ਚੈਲੰਜ ਹੈ ਇੰਡੀਆ ਵਿੱਚ, ਇਟ ਹੈਜ਼ ਬੀਨ ਵੈਰੀ ਡੀਪਲੀ ਪੋਲੀਟੀਸਾਈਜ਼ਡ ਬਾਏ ਮੋਸਟ ਆਫ ਦੀ ਫਰੰਟਲਾਈਨ ਪਾਰਟੀਜ਼ ਇਨ ਇੰਡੀਆ, ਔਰ ਇਹ ਜਿਹੜੀ ਹਾਈਪਰ ਨੈਸ਼ਨਲਿਜ਼ਮ ਚੱਲੀ ਹੈ, ਸਿਕਿਉਰਿਟੀ 'ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ, ਇਹ ਇਹਨੂੰ ਪੋਲੀਟੀਕਲੀ ਐਗਰੀਵੇਟ ਕਰ ਗਈ ਹੈ, ਜੋ ਜਿਹੜੀ ਪੋਲੀਟਿਕਸ ਅਬਾਊਟ ਨੈਸ਼ਨਲ ਸਿਕਿਉਰਿਟੀ। ਸੋ ਆਈ ਡੋਂਟ ਥਿੰਕ ਐਨੀ ਲੀਡਿੰਗ ਪੋਲੀਟੀਸ਼ੀਅਨ ਔਰ ਰੂਲਿੰਗ ਪੋਲੀਟੀਸ਼ੀਅਨ can afford to keep silent on national security because the other side will take political advantage of it. So I think you have to see Captain Amrinder's statement in that light also. yani ke tusi ye kehna cha rahe ho ke Captain Amrinder sahab di majboori hagi hai? Haan, bilkul hagi hai, kyunki inda matlab taan hi Akali Dal te Aam Aadmi Party nu vi Captain Amrinder Singh de bayan di support karni peh rahi hai studio de vich. Haan, unhan nu whatever, I don't want to get into their debate, but I think the issue which is now arising is that the drone has been used. Now drones ਆਰ ਇਮਰਜਿੰਗ ਵਾਰਫੇਅਰ, ਜਿਹਨੂੰ ਕਹਿੰਦੇ ਨਾ ਦ ਨਿਊ ਵਾਰਫੇਅਰ। ਇਫ ਯੂ ਨੋਟਿਸ ਕਿ ਜਿਹੜੇ ਸਾਊਦੀ ਅਰੇਬੀਆ ਦੀ ਆਇਲ ਰਿਫਾਇਨਰੀਜ਼ 'ਤੇ ਅਟੈਕ ਹੋਇਆ ਹੈ, ਵਿਚ ਹੈਜ਼ ਬੀਨ ਪੁੱਟ ਡਾਊਨ ਟੂ ਡਰੋਨਸ ਐਂਡ ਟੂ ਕਰੂਜ਼ ਮਿਜ਼ਾਈਲਸ, ਉਹਦੇ ਵਿੱਚ ਵੀ ਡਿਨਾਇਬਿਲਿਟੀ ਫੈਕਟਰ ਬੜਾ ਹਾਈ ਹੈਗਾ ਕਿ ਪਤਾ ਨਹੀਂ ਜੋ ਕੰਟਰੀ ਕਰਵਾ ਰਹੀ ਹੈ ਉਹਨੂੰ ਇੱਕ ਕੈਮੋਫਲਾਜ ਮਿਲ ਜਾਂਦਾ ਹੈ ਟੂ ਡੂ ਇਟ, ਟੂ ਅਟੈਕ ਅਨਦਰ ਕੰਟਰੀ ਵਿਦਆਊਟ ਰੀਅਲੀ ਗਿਵਿੰਗ ਅ ਟਰੇਸ ਕਿ ਕਿੱਥੋਂ ਆਈ ਹੈ ਇਹ ਵੈਪਨਰੀ ਔਰ ਜਾਂ ਕਿਤ ਕੌਣ ਅਟੈਕ ਕਰ ਰਿਹਾ। ਅੱਜ ਡਰੋਨਸ ਆਰ ਡਰੋਪਿੰਗ ਵੈਪਨਸ ਐਂਡ ਯੂ ਨੋ ਕਰੰਸੀ ਐਂਡ ਡਰੱਗਸ ਵਟ ਐਵਰ, ਟਮੋਰੋ ਦੇ ਕੈਨ ਬੀ ਯੂਜ਼ਡ ਫੋਰ ਬੋਂਬਿੰਗ, ਯੂ ਨੋ ਵਿਚ ਇਜ਼ ਅ ਵੈਰੀ ਵੈਰੀ ਇੱਕ ਥੋੜ੍ਹਾ ਜਿਹਾ ਸਧਾਰਨ ਸ਼ਬਦਾਂ ਵਿੱਚ ਸਮਝਾ ਦਿਓ ਵਿਕਰਮ ਜੀ ਸਿੰਘ। ਡਰੋਨ ਆ ਜਿਹੜਾ ਹਵਾ 'ਚ ਉੱਡਦਾ, ਹਵਾ 'ਚ ਉੱਡਦਾ, ਸਭ ਤੋਂ ਵੱਡੀ ਇੰਪੋਰਟੈਂਟ ਏਅਰ ਸਪੇਸ ਯੂਜ਼ ਹੁੰਦੀ ਹੈ, ਏਅਰ ਸਪੇਸ ਵਾਇਲੇਸ਼ਨ ਵੀ ਹੁੰਦੀ ਹੈ। ਅਤੇ ਏਅਰ ਸਪੇਸ ਤਾਂ ਸਾਡੀ ਤਾਂ ਕਨੈਕਟੀਵਿਟੀ ਹੈ ਨਹੀਂ ਹੁਣ ਉੱਧਰ, ਅਤੇ ਸਾਡੀ ਸੁਰੱਖਿਆ ਦਸਤੇ ਆ ਜਿਹੜੇ ਬੜੇ ਚਾਕ ਚੌਬੰਦ ਆ, ਰੱਖਿਆ ਮੰਤਰੀ ਸਾਹਿਬ ਰੋਜ਼ ਇਹ ਗੱਲਾਂ ਕਹਿੰਦੇ ਹੈਗੇ, ਉਸ ਦੇ ਬਾਵਜੂਦ ਇਹ ਸਾਜ਼ਿਸ਼ ਹੋ ਰਹੀ ਹੈ, ਉਸ ਦਾ ਮਤਲਬ ਇਟ ਇਜ਼ ਐਟ ਵਨ ਲੈਵਲ ਇਟ ਇਜ਼ ਅ ਸਿਕਿਉਰਿਟੀ ਲੈਪਸ ਬਿਕੋਜ਼ ਸਾਡੀ ਏਅਰ ਸਪੇਸ ਵਾਇਲੇਟ ਹੋ ਕੇ ਕਿੰਨੀ ਵਾਰੀ ਡਰੋਨ ਆ ਕੇ ਲੈਂਡ ਕੀਤਾ, ਉਹਨੇ ਵੈਪਨਸ ਔਰ ਐਸੋਸੀਏਟਿਡ ਮਟੀਰੀਅਲ ਡਰੋਪ ਕੀਤਾ ਹੈਗਾ, ਔਰ ਆਈ ਥਿੰਕ ਜੋ ਪੈਟਰਨ ਆ ਰਿਹਾ ਇਟ ਇਜ਼ ਨੋਟ ਦ ਫਸਟ ਟਾਈਮ ਇਟ ਹੈਜ਼ ਬੀਨ ਡਨ ਆਫ ਯੂਜ਼ਿੰਗ ਡਰੋਨਸ। ਨਾਓ the point problem is that jada border hai sada utthe saadi security orientation is towards ground movement, you know, ground sensor, thermal imagery, ground radars, but a few thousand feet above jada aa reha hega unmanned aerial vehicle or drone jinu kehnde ne odi monitoring di ek different technology chahidi hai. Neither is the air force very much geared with its radars towards detection of drones, and neither do we have jo kehnde na the kill the drone facility. Drones nu asi agar bring down karna hai to ja te asi direct kill mariye nu thok ke, you know, with a kinetic force jinu kehnde ne, ja asi ode system nu jam karke onu ਤੁਸੀਂ ਇਹ ਕਹਿ ਰਹੇ ਹੋ ਕਿ ਡਰੋਨ ਨੂੰ ਇਹ ਤਕਨੀਕੀ ਤੌਰ ਤੇ ਜਾਮ ਕਰਨ ਦੇ ਸਮਰੱਥ ਨਹੀਂ ਹੈਗੇ? ਨਹੀਂ ਹੈ। ਦੂਜੀ ਗੱਲ ਤੁਸੀਂ ਇਹ ਕਹਿ ਰਹੇ ਹੋ ਕਿ ਡਰੋਨ ਨੂੰ ਅਸੀਂ ਇੱਕ ਝਟਕੇ ਵਿੱਚ ਮਾਰਨ ਦੇ ਸਮਰੱਥ ਵੀ ਨਹੀਂ ਹੈਗੇ। ਹਾਂ, ਐਂਡ ਵੀ ਅਸੀਂ F-16 ਵਰਗੇ ਉਹਨਾਂ ਨੂੰ ਮਾਰ ਸਕਦੇ ਹਾਂ, ਡਰੋਨ ਨੂੰ ਨਹੀਂ ਮਾਰ ਸਕਦੇ। ਵੀ ਡੋਨਟ ਹੈਵ ਦੀ ਡਿਟੈਕਸ਼ਨ ਸਿਸਟਮਸ ਆਲਸੋ। BSF ਦੀ ਜਿਹੜੀ ਮੋਨੀਟਰਿੰਗ ਆਨ ਦੀ ਇੰਟਰਨੈਸ਼ਨਲ ਬਾਰਡਰ, ਇਟ ਇਜ਼ ਮੋਰ ਬਾਏ ਯੂ ਨੋ ਓਰੀਐਂਟੇਸ਼ਨ ਟੂਵਰਡਸ ਗਰਾਊਂਡ ਮੂਵਮੈਂਟ, ਨੋਟ ਅ ਫਿਊ ਥਾਊਜ਼ੰਡ ਫੀਟ ਅਬਵ ਇਨ ਦ ਸਕਾਈ। Now the second aspect which is very important is ki edi jehdi propaganda and perception management ho rahi hai ki eh jehdi weapons aa rahe ne edi intention ki si. So badiyan theoriyan chal rahi hai media vich ki ji 2611 wala ek hor hamla Punjab de vich religious places attack karo oh karo, but agar tusi carefully evidence dekho ede vich eh vi possibility badi realistic hai ki hai ki they were meant for Kashmir. ਕੁਛ ਦਿਨ ਪਹਿਲੇ ਹੀ ਲਖਨਪੁਰ ਬੈਰੀਅਰ 'ਤੇ ਆਈ ਥਿੰਕ
ट्रक नू पकड़िया उहदे विचों 6 AK-47 राइफल्स फड़ियां गईयां ओह वी पंजाब दे थ्रू ट्रक आया सो the possibility of the weapons being brought into Punjab through drone and then further to Kashmir. Now, why to Kashmir? Now, the question arises. Kashmir ch a problem pe rahi hai because of a very strong counter-infiltration grid on the international border and the line of control. Una de weapons supply and foreign terrorists, the entry mushkal ho gayi. It's not ke nahi ho rahi, but badi reduced hai. For example, 2002 which, 2001, 4,000-5,000 ਟੈਰਰਿਸਟ ਆਉਂਦਾ ਸੀਗਾ ਇੰਨਾ ਵੈਪਨ ਆਉਂਦਾ ਸੀ ਇੰਨਾ RDX ਆਉਂਦਾ ਸੀ ਯੂ ਕੈਨੋਟ ਇਮੈਜਨ ਆਈ ਮਾਈ ਸੈਲਫ ਸਰਵਡ ਇਨ ਕਸ਼ਮੀਰ ਸੋ ਆਈ ਨੋ ਬੋਰੀਆਂ ਤੇ ਬੋਰੀਆਂ ਵੈਪਨਸ ਦੇ ਆਉਂਦੇ ਸੀ ਬਟ ਨਾਓ ਇਟ ਇਜ਼ ਰਿਡਿਊਸ ਟੂ ਅ ਟ੍ਰਿਕਲ ਔਰ ਉਹਦੀ ਐਵੀਡੈਂਸ ਕੀ ਹੈ ਉਹਦੀ ਐਵੀਡੈਂਸ ਇਹ ਹੈ ਕਿ ਜਿਹੜੇ ਕਸ਼ਮੀਰ ਵਿੱਚ ਟੈਰਰਿਸਟ ਨੇ ਦੇ ਆਰ ਸਨੈਚਿੰਗ ਰਾਈਫਲਸ ਫਰੋਮ ਦ ਪੁਲਿਸ ਫੋਰ ਦੇਅਰ ਵੈਪਨਰੀ ਦੇ ਡੋਂਟ ਹੈਵ ਵੈਪਨਸ ਜਿਹੜਾ ਕਸ਼ਮੀਰ ਵਾਲਾ ਟਰੱਕ ਫੜਿਆ ਸੀ ਕੁਛ ਦਿਨ ਪਹਿਲੇ ਆਈਏ ਉਹਦੀ ਕੀ ਸੀ ਉਹ AK-47 ਵਰ ਬੀਂਗ ਟੇਕਨ ਫੋਰ ਯੂਜ ਇਨ ਟੈਰਰਿਸਟ ਇਨ ਪੁਲਵਾਮਾ ਸੋ ਦ ਕੁਐਸਚਨ ਆਫ ਦ ISI ਯੂਜ਼ਿੰਗ ਪੰਜਾਬ ਐਟਸ ਐਜ਼ ਆਫ ਨਾਓ ਫੋਰ ਰੀਰੂਟਿੰਗ ਵੈਪਨਸ ਟੂ ਕਸ਼ਮੀਰ ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਹੁਣ ਵਰਤਣ ਦੀ ਜਿਹੜੀ ਕੋਸ਼ਿਸ਼ ਹੈ ਉਹ ISI ਨੇ ਸ਼ੁਰੂ ਕੀਤੀ ਮੈਂ ਇਹ ਕਹਿ ਰਿਹਾ ਐਂਡ ਪਲੀਜ਼ ਲੈਟ ਮੀ ਕੰਕਲੂਡ ਮਾਈ ਆਰਗੂਮੈਂਟ ਬਾਏ ਸੇਇੰਗ ਵਨ ਥਿੰਗ that we should be very careful about the hype being created about this consignment. ਇਹਦੇ ਵਿੱਚ ਐਸੇ ਵੀ ਲੋਕ ਬੈਠੇ ਨੇ ਜੋ ਇਹਨੂੰ ਇੱਕ ਬਣਾਉਣਗੇ ਹਊਆ ਕਿ ਪੰਜਾਬ ਵਿੱਚ ਟੈਰਰਿਜ਼ਮ ਆ ਗਿਆ ਹੈ ਕਰਤਾਰਪੁਰ ਸਾਹਿਬ ਕੋਰੀਡੋਰ ਇਜ਼ ਯੂਨੋ ਕ੍ਰੀਏਟਿਡ ਇਨ ਇਨਵਾਇਰਮੈਂਟ ਫੋਰ ਟੈਰਰਿਜ਼ਮ ਇਹ ਲੋਕ ਲੱਗੇ ਹੋਏ ਨੇ ਇਸ ਕੋਸ਼ਿਸ਼ ਵਿੱਚ ਨਹੀਂ ਜਿਹੜੀ ਗੱਲ ਮੈਂ ਥੋੜ੍ਹਾ ਐਡ ਆਨ ਕਰਨਾ ਚਾਹੁੰਦਾ ਜਿਹੜੀ ਗੱਲ ਸ਼ਸ਼ੀਕਾਂਤ ਹਰਾ ਨੇ ਕਹੀ ਹੈ ਕਿ ਮੈਨੂੰ ਕੋਈ ਖਾਲਿਸਤਾਨੀ ਕਨੈਕਸ਼ਨ ਨਹੀਂ ਲੱਗਦਾ ਕਾ ਤੁਸੀਂ ਉਸ ਗੱਲ ਇਤਫਾਕ ਨਹੀਂ ਨਹੀਂ ਆਈ ਡੋਂਟ ਥਿੰਕ ਖਾਲਿਸਤਾਨੀ ਕਨੈਕਸ਼ਨ ਹੈਗਾ ਉਹਦੇ ਵਿੱਚ ਔਰ ਪੰਜਾਬ ਵਿੱਚ ਇੱਕ ਹੋਰ ਬੜੀ ਵੱਡੀ ISI ਨੂੰ ਐਡਵਾਂਟੇਜ ਹੈ ਕਿਉਂਕਿ ਪੰਜਾਬ ਵਿੱਚ ਇੱਕ ਬੜਾ ਵੈਲ ਆਇਲਡ ਡਰੱਗ ਸਮਗਲਰ ਦਾ ਨੈਟਵਰਕ ਹੈਗਾ ਔਨ ਦ ਬਾਰਡਰ ਏਰੀਆਜ਼ ਬੜਾ ਪੁਰਾਣਾ ਨੈਟਵਰਕ ਹੈ ਐਂਡ ਯੂ ਨੋ ਨਾਰਕੋ ਟੈਰਰਿਜ਼ਮ ਟੈਰਰਿਜ਼ਮ ਪਲੱਸ ਡਰੱਗਜ਼ ਇਜ਼ ਵੈਰੀ ਇਜ਼ ਅ ਵੈਰੀ ਸਟਰੋਂਗ ਨੈਕਸਸ ਈਵਨ ਜਿਹੜਾ ਪਠਾਨਕੋਟ ਵਿੱਚ ਅਟੈਕ ਹੋਇਆ ਸੀ ਔਨ ਦੀ IF ਬੇਸ ਜਿਹੜੇ ਇਹ ਟੈਰਰਿਸਟ 4 ਆਏ ਸੀ ਜੈਸ਼ੇ ਮੁਹੰਮਦ ਦੇ ਟੁੱਕ ਦੀ ਹੈਲਪ ਆਫ ਡਰੱਗ ਸਮਗਲਰਸ ਸੋ ਟੂ ਯੂਜ਼ ਦ ਡਰੱਗ ਸਮਗਲਿੰਗ ਨੈਟਵਰਕ ਵਿੱਚ ਨੋਜ਼ ਕਿ ਕਿੱਥੋਂ ਆ ਸਕਦੇ ਹੋ ਕਿੱਥੇ ਤੁਸੀਂ ਡਿਲੀਵਰੀ ਲੈ ਸਕਦੇ ਹੋ ਇਜ਼ ਅ ਵੈਰੀ ਗੁੱਡ ਆਈਡੀਆ ਫੋਰ ਦੀ ISI ਟੂ ਸੈਂਡ ਵੈਪਨਸ ਟੂ ਪੰਜਾਬ ਫੋਰ ਯੂਜ਼ ਇਨ ਕਸ਼ਮੀਰ ਐਂਡ ਲੇਟਰ ਆਲਸੋ ਇਨ ਪੰਜਾਬ ਸ਼ਸ਼ੀ ਕਾਂਤ ਜੀ ਇਹ ਡਰੱਗ ਸਪਲਾਇਰ ਵਾਲੀ ਜਿਹੜੀ ਗੱਲ ਆਈ ਹੈਗੀ ਆ ਤੁਸੀਂ ਇਸ ਡਰੱਗ ਦੇ ਖਿਲਾਫ ਬੜੀ ਲੜਾਈ ਲੜੀ ਹੈਗੀ ਆ ਅਦਾਲਤਾਂ ਤੱਕ ਪਹੁੰਚ ਕੀਤੀ ਹੈ ਤੁਸੀਂ ਸ਼ਸ਼ੀ ਕਾਂਤ ਜੀ ਜਿਹੜੇ ਡਰੱਗ ਸਪਲਾਇਰ ਹੈਗੇ ਉਹਨਾਂ ਨੂੰ ਵੀ ਯੂਜ਼ ਕੀਤਾ ਜਾ ਰਿਹਾ ਇਸ ਵਿੱਚ ਬਿਲਕੁਲ ਯੂਜ਼ ਕੀਤਾ ਜਾ ਰਿਹਾ ਹੈਗਾ ਔਰ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ ਮਿਸਟਰ ਵਿਕਰਮਜੀਤ ਸਿੰਘ ਨੇ ਉਹਦੇ ਨਾਲ ਮੈਂ ਸਹਿਮਤ ਹੈਗਾ ਸਿਰਫ ਪੰਜਾਬ ਦਾ ਹੀ ਨਹੀਂ ਆਉਣ ਵਾਲੇ ਸਮਾਜ 'ਚ ਤੁਸੀਂ ਦੇਖੋ ਨੇਪਾਲ ਰੂਟ ਜਿਹੜਾ ਹੈਗਾ ਉਹਦੇ ਬਾਰੇ ਵੀ ਇਨਫੋਰਮੇਸ਼ਨ ਆ ਰਹੀ ਹੈਗੀ ਹੈ ਕਿ ਆਮ ਸਮਗਲਿੰਗ ਲੈ ਜਿਹੜਾ ਕਿ ਜੰਮੂ ਕਸ਼ਮੀਰ ਜਾਣਾ ਹੈਗਾ ਉਹ ਰੂਟ ਵੀ ਇਸਤੇਮਾਲ ਹੋ ਰਿਹਾ ਹੈ ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਸਵਾਲ ਬਹੁਤ ਸਾਰੇ ਹੈਗੇ ਆ ਅਤੇ ਸਵਾਲ ਪੁੱਛਣ ਲਾਜ਼ਮੀ ਹੈਗੇ ਆ ਕਿ ਡਰੱਗ ਦੀ ਜਿਹੜੀ ਟੈਨਸ਼ਨ ਹੈਗੀ ਆ ਉਸ ਟੈਨਸ਼ਨ ਦੇ ਵਿਚਾਲੇ ਜਿਹੜੇ ਡਰੱਗ ਸਪਲਾਇਰ ਹੈਗੇ ਆ ਉਹਨਾਂ ਨੂੰ ਵੀ ਹਥਿਆਰਾਂ ਦੀ ਸਪਲਾਈ ਲਈ ਵਰਤਿਆ ਜਾ ਸਕਦਾ ਹੈਗਾ ਇਹ ਇਸ ਪੈਨਲ ਦੇ ਵਿੱਚ ਚਰਚਾ ਹੋ ਰਹੀ ਹੈ ਡਰੋਨ ਵਾਲੀ ਸਾਜਿਸ਼ ਦਾ ਟਾਰਗੇਟ ਕੀ ਹੈਗਾ ਟਾਰਗੇਟ 'ਤੇ ਵੱਖ ਵੱਖ ਪਹਿਲੂ ਆ ਜਿਹੜੇ ਉਹ ਸਾਹਮਣੇ ਆ ਰਹੇ ਹੈਗੇ ਆ ਇਹਨਾਂ ਸਾਰੇ ਪਹਿਲੂਆਂ 'ਤੇ ਚਰਚਾ ਕਰਨੀ ਬਣਦੀ ਹੈਗੀ ਆ ਅਸਲ ਵਿੱਚ ਟਾਰਗੇਟ ਹੈ ਕੀ ਹੈ ਬ੍ਰੇਕ ਤੋਂ ਵਾਪਸ ਆ ਕੇ ਸਾਰੇ ਸਵਾਲ ਹੋਣਗੇ ਜ਼ਰੂਰ ਸਵਾਲ ਇੱਕ ਪੁੱਛਣ ਡਰੋਨ ਵਾਲੀ ਸਾਜਿਸ਼ ਦੇ ਪੰਜਾਬ 'ਚ ਖੁਲਾਸੇ ਦਾ ਕਸ਼ਮੀਰ ਦੀ ਧਾਰਾ 370 ਹਟਾਉਣ ਨਾਲ ਕੀ ਲਿੰਕ ਆ ਮਿਸਟਰ ਗਗਨਦੀਪ ਤੁਸੀਂ ਕੀ ਕਹਿਣਾ ਚਾਹ ਰਹੇ ਸੀ ਅਤੇ ਨਾਲ ਇਹ ਸਵਾਲ ਵੀ ਲੈ ਲਓ ਕਿ ਡਰੱਗ ਸਪਲਾਇਰ ਆ ਜਿਹੜੇ ਉਹ ਵੀ ਇਹਨਾਂ ਦੇ ਹੱਥ ਠੋਕੇ ਬਣ ਜਾਣਗੇ ਸਰ ਪਹਿਲੀ ਗੱਲ ਤਾਂ ਜਿਹੜੀ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਜਿਵੇਂ ਵਿਕਰਮ ਜੀ ਨੇ ਕਿਹਾ ਕਿ ਦਿਸ ਇਜ਼ ਦੀ ਨੈਕਸਟ ਸਟੇਜ ਆਫ ਦੀ ਵਾਰਫੇਅਰ ਇਹ ਬਿਲਕੁਲ ਕਰੈਕਟ ਹੈ ਮੈਂ ਤੁਹਾਡੇ ਨੋਟਿਸ 'ਚ ਲੈ ਕੇ ਆਉਣਾ ਚਾਹੁੰਦਾ ਕਿ ਦੇਰ ਆਰ ਡਰੋਨਸ ਲਈ ਗ੍ਰਿਫ ਡਰੋਨਸ ਹੁੰਦੇ ਨੇ ਦੇ ਕੈਨ ਲਿਫਟ ਅਪ ਟੂ 300 kg ਐਂਡ ਫਿਰ 45 ਮਿੰਟਸ ਤੱਕ ਫਲਾਈ ਕਰ ਸਕਦੇ ਨੇ ਅਤੇ ਇਹ ਤਾਂ ਫਿਰ ਆਪਾਂ ਨੈਕਸਟ ਵਾਰਫੇਅਰ ਵੱਲ ਜਾ ਰਹੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਹੋਰ ਵੀ ਹੋ ਸਕਦੀਆਂ ਨੇ ਜੇ ਅੱਜ ਸਾਡੀ ਫੋਰਸਿਸ ਇਹਦੇ ਵਾਸਤੇ ਇਕਵਿਪਟ ਨਹੀਂ ਹੈ ਤਾਂ ਪਹਿਲਾ ਚੈੱਕ ਤਾਂ ਇੱਥੇ ਹੀ ਬਣਦਾ ਕਿ ਆਪਾਂ ਨੂੰ ਉਸ ਚੀਜ਼ 'ਤੇ ਧਿਆਨ ਕਰਨਾ ਚਾਹੀਦਾ ਸੈਕਿੰਡ ਲੈਪਸ ਇਹਦੇ ਵਿੱਚ ਸਾਰੀ ਚੀਜ਼ ਦੇ ਵਿੱਚ ਜਿੱਥੇ ਵੈਪਨਸ ਵੀ ਡਰੋਪ ਹੋਏ ਨੇ ਅਤੇ ਕੁਛ ਹੋਰ ਰਿਕਵਰੀਜ਼ ਵੀ ਨਾਲ ਹੋਈਆਂ ਨੇ ਇੱਕ ਬਹੁਤ ਵੱਡਾ ਨੈਕਸਸ ਹੋਰ ਜਿਹੜਾ ਨਿਕਲ ਕੇ ਆ ਰਿਹਾ ਦੇ ਹੈ ਫੇਕ ਕਰੰਸੀ ਜਿੱਥੇ ਅਸੀਂ ਗੱਲ ਕਹਿ ਰਹੇ ਸੀ ਕਿ ਡੀਮੋਨੇਟਾਈਜੇਸ਼ਨ ਦੇ ਵਿੱਚ ਸਾਡੀ ਸਾਰੀ ਫੇਕ ਕਰੰਸੀ ਵਾਲਾ ਕਨਸੈਪਟ ਹੀ ਖਤਮ ਹੋ ਗਿਆ ਇਹ ਬੰਦਿਆਂ ਕੋਲੋਂ 10 ਲੱਖ ਦੇ ਕਰੀਬ ਦੀ ਫੇਕ ਕਰੰਸੀ ਮਿਲੀ ਹੈ ਦੈਟ ਇਜ਼ ਇਨ ਨਿਊ ਨੋਟਸ ਇਹ ਵੀ ਇੱਕ ਬਹੁਤ ਵੱਡਾ ਕੰਸਰਨ ਹੈ
कि यदा मतलब मार्केट के होर भी बहुत कुछ हो सकता है। हुण जिहड़ी गल तुसी कह रहे सीगे जिस ते मैं कुछ बोलना चाहुंदा सी, असी रिलेटिविटी रखदे आ कैप्टन अमरिंदर सिंह दी इस चीज़ ते कि यस दी इनवैसटीगेटिंग सेंट्रल इनवैसटीगेटिंग एजेंसीज एंड दी आर्मड फोर्सेज शुड लुक इन टू द मैटर एज इमीजिएटली एज पॉसिबल, बट जिहड़ी गल है कि उन्हां दा ट्विटर ते इस चीज़ नूं पाना दैट इज़ अ टोटल पोलीटिकल थिंग। इट वुड हैव बिन बैटर कि जे उह इह कहिंदे कि मैं अमित शाह जी नूं इह चीज़ ते चिट्ठी लिख दित्ती है उस तरीके लोकां नूं इनफॉर्म कर देता दैट वुड हैव बिन बैटर। ਬੱਜ ਕੇ 1270 ਨਾਲ ਜੋੜਿਆ ਕੈਪਟਨ ਸਾਹਿਬ ਨੇ। ਯੈਸ ਆਈ ਥਿੰਕ ਹੀ ਇਜ਼ ਟ੍ਰਾਈਂਗ ਟੂ ਕੈਪੀਟਲਾਈਜ਼ ਦੀ ਔਨਗੋਇੰਗ ਇਲੈਕਸ਼ਨਸ ਜਿਹੜੀਆਂ ਆਉਣ ਵਾਲੀਆਂ। ਹੀ ਇਜ਼ ਟ੍ਰਾਈਂਗ ਟੂ ਤੁਹਾਨੂੰ ਵੀ ਐਵੇਂ ਲੱਗਦਾ ਕੈਪਟਨ ਸਾਹਿਬ ਦੀ ਸਟੇਟਮੈਂਟ? ਬਿਲਕੁਲ, ਦੇਖੋ ਕੈਪਟਨ ਸਾਹਿਬ ਦੀ ਬੜੀ ਸੋਚੀ ਸਮਝੀ ਸੀ ਉਹਦੇ ਤੇ ਬੜੇ ਵਧੀਆ ਤਰੀਕੇ ਦੇ ਨਾਲ। ਹਾਲਾਂਕਿ ਦੇਖੋ ਜਦੋਂ ਇਸ ਤਰ੍ਹਾਂ ਦੀ ਜਦੋਂ ਕਿਤੇ ਇੰਟਰਨੈਸ਼ਨਲ ਜਿਹੜੇ ਹੈਗੇ ਆ ਰਿਲੇਸ਼ਨਸ ਦੀ ਗੱਲ ਆ ਜਾਂਦੀ ਹੈ ਜਾਂ ਇੰਟਰਨੈਸ਼ਨਲ ਇਸ ਤਰ੍ਹਾਂ ਦੇ ਅਟੈਕ ਦੀ ਗੱਲ ਆਉਂਦੀ ਹੈ ਤਾਂ ਨੈਚੁਰਲੀ ਜਿਹੜੀ ਸਟੇਟ ਅਫੈਕਟਡ ਸਟੇਟ ਹੈਗੀ ਆ ਤਾਂ ਉਹਨੂੰ ਚਾਹੀਦਾ ਤਾਂ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਗ੍ਰਹਿ ਮੰਤਰੀ ਦੇ ਨਾਲ ਉਹ ਗੱਲ ਕਰਨ ਅਤੇ ਉਹਦਾ ਜਿਹੜਾ ਜੋ ਵੀ ਮਸਲਾ ਜੋ ਵੀ ਹੱਲ ਹੈ ਉਹਦਾ ਕੱਢਣਾ ਚਾਹੀਦਾ ਉਹਨਾਂ ਨੂੰ। ਕੇਪੀ ਆਲ ਜਸਟ ਪੁਆਇੰਟ ਵਨ ਟੈਕਨੀਕਲ ਥਿੰਗ, 5 ਥੁਰਾਇਆ ਸੈਟੇਲਾਈਟ ਫੋਨਸ ਵੀ ਰਿਕਵਰ ਹੋਏ ਨੇ ਇਨ ਦਿਸ ਕੰਬਾਈਨ। ਨਾਓ ਇਫ ਯੂ ਨੋਟਿਸ ਕਿ ਜਿਹੜੇ ਇਹ ਖਾਲਿਸਤਾਨ ਜ਼ਿੰਦਾਬਾਦ ਫੋਰਸ ਦੇ ਬੰਦੇ ਸੀ ਦੇ ਵਰ ਇਨ ਟੱਚ with Pakistan and Germany, so there was no problem with their communication because Punjab vich communication nahi pa. Now the fact that there were satellite phones again increases my understanding or my speculation that they were meant for Kashmir, because Kashmir tuhanu pata hai ki internet lockdown, complete lockdown hai, and the main target of lockdown is ki terrorists should not be able to communicate. ਤੁਸੀਂ ਵਾਰ ਵਾਰ ਇਹ ਜ਼ਿਕਰ ਕਰ ਰਹੇ ਹੋ ਕਿ ਕਸ਼ਮੀਰ ਨਾਲ ਇਹਦਾ ਲਿੰਕ ਹੋ ਸਕਦਾ ਹੈ। ਬਿਲਕੁਲ, ਮੈਂ ਕਹਿ ਰਿਹਾ ਤੇ ਫਿਰ ਕੈਪਟਨ ਸਾਹਿਬ ਦੀ ਸਟੇਟਮੈਂਟ ਦੇ ਵਿੱਚ ਕੁਛ ਤਾਂ ਦਮ ਹੈ। ਮੈਂ ਹੀ ਕਹਿ ਰਿਹਾ ਪਾਕਿਸਤਾਨ ਓਬਵੀਅਸਲੀ ਇਜ਼ ਬਿਲਡਿੰਗ ਅਪ ਸਮਥਿੰਗ ਇਨ ਕਸ਼ਮੀਰ, ਬਿਕੋਜ਼ ਇਫ ਯੂ ਅਟੈਕ ਦੀ ਸਿਕਿਉਰਿਟੀ ਫੋਰਸਿਸ ਐਂਡ ਲਾਂਚ ਅਟੈਕਸ ਇਨ ਕਸ਼ਮੀਰ, ਇਟ ਕੈਨ ਬੀ ਪਾਸਡ ਆਫ ਐਜ ਪਾਰਟ ਆਫ ਦਾ ਫਰੀਡਮ ਸਟਰਗਲ, ਯੂ ਨੋ, ਆਫ ਦਾ ਕਸ਼ਮੀਰੀਜ਼ ਹੂ ਆਰ ਬੀਂਗ ਸੋ ਕਾਲਡ ਰਿਪਰੈਸਡ ਬਾਈ ਦੀ ਇੰਡੀਅਨ ਫੋਰਸਿਸ। But if you launch terrorist attacks outside Kashmir, then international pressure or international criticism zyada aandi hai ki tusi terrorism vich indulge kar rahe ho. So Pakistan da jehda camouflage hai of terrorism, kyunki utthe kahenge jis tarah Pulwama bombing hui to Pakistan ne kya siya ki jehda Pulwama bomber siga he was a Kashmiri boy. Okay, so my understanding is that it is not that ISI does not have its sights on Punjab. It has, because tonu notice karo ke 8.5 Hindu leaders, RSS, they were killed in the last couple of years in targeted killings. So it is always there. But I think jehdi aa consignments aa rahi ne, at the moment they are meant for Kashmir because of the difficulty of getting weaponry and armaments to the terrorists in Kashmir. Theek hai, Shashi Khan ji, Punjab nu ek route vajo vartaya ja raha hai, Punjab nu darran di koi zarurat nahi hai ya Punjab nu vi darna pavega pure mulk de naal? Dekho, ਇੰਟੈਲੀਜੈਂਸ ਏਜੰਸੀ ਜਿਹੜੀ ਹੈਗੀਆਂ ਨੇ, ਮੈਂ ਆਪਣਾ ਐਕਸਪੀਰੀਅੰਸ ਦੱਸਣਾ, ਉਹਨਾਂ ਦੇ ਸਾਰਿਆਂ ਤੋਂ ਵੱਡੀ ਅਸੈਟਸ ਮੰਨੀ ਜਾਂਦੀਆਂ ਨੇ ਸਲੀਪਰ ਸੈਲਸ। ਸਲੀਪਰ ਸੈਲਸ ਉਹਨਾਂ ਦੀ ਪੰਜਾਬ ਦੇ ਵਿੱਚ ਵੀ ਹੈਗੀਆਂ ਨੇ ਔਰ ਆਪਣੇ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ ਵੀ ਹੈਗੀਆਂ ਨੇ। ਹੌਲੀ ਹੌਲੀ ਕੋਸ਼ਿਸ਼ ਹੋ ਰਹੀ ਹੈ ਸਲੀਪਰ ਸੈਲਸ ਨੂੰ ਐਕਟੀਵੇਟ ਕਰਕੇ ਉਹਨਾਂ ਦੇ ਰਾਹੀਂ ਜਿਹੜਾ ਹੈਗਾ ਅਸਲਾ ਜਾਂ ਵਟ ਐਵਰ ਇਟ ਇਜ਼, ਪਰ ਹਰ ਚੀਜ਼ ਜਿਹੜੀ ਹੈਗੀ ਇਸ ਵੇਲੇ ਕਸ਼ਮੀਰ ਓਰੀਐਂਟਿਡ ਹੈਗੀ ਹੈ। ਜੇ ਸਿੱਧਾ ਕਸ਼ਮੀਰ 'ਚ ਹੁੰਦਾ ਅਗੇਨ ਦੈਟ ਬਿਕਮਸ ਐਨ ਇੰਟਰਨੈਸ਼ਨਲ ਇਸ਼ੂ ਕਿ ਪਾਕਿਸਤਾਨ ਕਸ਼ਮੀਰ ਦੇ ਵਿੱਚ ਇਹ ਕਰ ਰਿਹਾ ਹੈਗਾ, ਪਰ ਇਸ ਤਰ੍ਹਾਂ ਦੀ ਛੋਟੀ ਮੋਟੀ ਘਟਨਾਵਾਂ ਦੇ ਨਾਲ ਦੇਸ਼ ਦੇ ਵਿੱਚ ਵੱਖ ਵੱਖ ਹਿੱਸਿਆਂ ਦੇ ਵਿੱਚ ਜਿੱਥੇ ਟਾਰਗੇਟ ਪੂਰਾ ਕਸ਼ਮੀਰ ਹੀ ਹੈਗਾ, ਤਾਂ ਉਹਦੇ ਸਿੱਧਾ ਇਹ ਦੋਸ਼ ਨਹੀਂ ਬਣ ਸਕਦਾ ਹੈਗਾ ਆਮ ਤੌਰ 'ਤੇ ਕਿ ਪਾਕਿਸਤਾਨ ਸਿੱਧਾ ਕਸ਼ਮੀਰ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਹੈਗਾ। ਇਸ ਸਾਰੀ ਪ੍ਰੋਕਸੀ ਦੀ ਜਿਹੜੀ ਵਾਰ ਹੈਗੀ ਹੈ ਜਿਹੜੀ ਕਿ ਚੱਲ ਰਿਹਾ ਹੈਗਾ, ਉਹ ਪਾਕਿਸਤਾਨ ਅੱਜ ਤਰੀਕੇ ਇਟ ਹੈਜ਼ ਨਥਿੰਗ ਟੂ ਲੂਜ਼, ਉਹ ਜਿਹੜੇ ਹੈਗੇ ਨੇ ਪੁਸ਼ਟ ਅਗੇਂਸਟ ਦ ਵਾਲ, ਸਾਰੇ ਤਰੀਕੇ ਹੈਗੇ ਨੇ। ਸੈਂਟਰ ਨੂੰ ਕੀ ਕਰਨਾ ਚਾਹੀਦਾ ਪੰਜਾਬ ਬਾਰੇ? ਸੈਂਟਰ ਨੂੰ ਕੀ ਸੋਚਣਾ ਚਾਹੀਦਾ ਪੰਜਾਬ ਬਾਰੇ? ਬੇਸਿਕਲੀ ਜੇ ਰੂਟ ਬਣ ਰਿਹਾ ਹੈਗਾ ਸੈਂਟਰ ਨੂੰ ਵੀ ਇਸ ਚੀਜ਼ ਦਾ ਪਤਾ ਹੈਗਾ ਨਾ। ਸੈਂਟਰ ਨੂੰ ਵੀ ਇਸ ਚੀਜ਼ ਦਾ ਪਤਾ ਹੈਗਾ ਹੈ, ਪਰ ਪ੍ਰੋਬਲਮ ਇਹਦੇ 'ਚ ਹੈਗੀ ਹੈ ਕਿ ਇੰਟਰਨੈਸ਼ਨਲੀ ਅਜੇ ਤੱਕ ਇਸ ਤਰ੍ਹਾਂ ਦੇ ਜਿਹੜੇ ਡਿਵਾਈਸਿਸ ਹੈਗੀਆਂ ਨੇ ਜਿਹੜੀ ਕਿ ਜੈਮਰਸ ਨੂੰ ਰੋਕਣ ਲਈ, ਸੋਰੀ, ਡਰੋਨਸ ਨੂੰ ਰੋਕਣ ਲਈ ਹੈਗੀਆਂ ਨੇ, ਅਜੇ ਉਨੀ ਸਕਸੈਸਫੁਲੀ ਨਹੀਂ ਬਣੀ ਹੈਗੀਆਂ ਨੇ। ਯੈਸ, 120 meter ਦੇ ਉੱਤੇ ਉੱਡਦਾ ਹੈਗਾ ਆਮ ਤੌਰ ਦਾ ਡਰੋਨ ਜਿਹੜਾ ਹੈਗਾ, ਚਾਈਨੀਜ਼ ਜਿਹੜੇ ਆਮ ਤੌਰ 'ਤੇ ਹੈਗੇ ਨੇ, ਉਹ ਜਿਹੜਾ ਹੈਗਾ ਰਡਾਰ ਦੇ ਵਿੱਚ ਵੀ ਨਹੀਂ ਆਏਗਾ, ਇੰਨੀ ਹਾਈਟ ਵੀ ਨਹੀਂ ਹੈਗੀ ਹੈ ਕਿ ਉਹਦੇ 'ਚ ਕੁਛ ਹੋਰ ਆ ਜਾਏ। ਤਾਂ ਬੇਸਿਕਲੀ ਜਸਟ ਸਟ੍ਰੈਟਜੀ ਜਿਹਨੂੰ ਕਿ ਜਿਹੜੀ ਸਾਡੀ ਏਜੰਸੀਜ਼ ਹੈਗੀਆਂ ਨੇ ਉਹਨਾਂ ਨੂੰ ਉਹ ਐਕਟੀਵੇਟ ਕਰਕੇ ਕਰਨਾ ਚਾਹੇ ਕਰਨਾ ਪਏਗਾ। ਔਰ ਕਿਸੇ ਨੇ ਨਿਊਜ਼ ਵੀ ਸੀ ਕਿ ਸ਼ਾਇਦ ਕੋਈ IIT ਬੋਂਬੇ ਦਾ ਕੋਈ ਗਰੁੱਪ ਹੈਗਾ ਇਨ ਬੋਂਬੇ ਜਿਹੜਾ ਕਿ ਇਸ ਸਟ੍ਰੈਟਜੀ ਨੂੰ ਕਲਟੀਵੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਇਟਸ ਆਲ ਕਸ਼ਮੀਰ ਓਰੀਐਂਟਡ। ਹਾਂਜੀ ਧੰਨਵਾਦ ਸਰ। ਦੇਖੋ, ਆਪਣੇ ਵਿਕਰਮ ਜੀ ਨੇ ਗੱਲ ਕੀਤੀ ਹੈ ਡਰੱਗ ਦੀ, ਔਰ ਆਪਾਂ ਜਿਹੜਾ ਹੈਗਾ ਜਿਹੜੀ ਇਹ ਸਾਰਾ ਕੁਛ ਹੋਇਆ ਡਰੋਨ ਵਾਲਾ ਮਸਲਾ, ਇਹਨੂੰ ਆਪਾਂ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
देखो मेरा पहला ही जिहड़ा आंसर सी जिहड़ा फर्स्ट सैगमेंट दे विच सी कि इस दे विच किते ना किते देखो ISI दा हाथ हैगा 100% और नंबर 2 इहदे च टोटली मनी इनवॉल्व हैगी आ और मनी जिहड़ी इनवॉल्व होएगी आ ओ या ड्रग दे नाल जा सकदी है या ओ जिहड़ी हैगी हथियारां दे नाल जा सकदी है और रूट जिहड़ा हैगा पंजाब हैगा और दूजी गल मैं एक होर दसना चाहुंदा कि 370 दे हटाए जाण करके ਇਹ ਤੁਸੀਂ ਨਹੀਂ ਕਹਿ ਸਕਦੇ ਕਿ ਉਹਨਾਂ ਦਾ ਟਾਰਗੇਟ ਕਸ਼ਮੀਰ ਹੈਗਾ ਨਾ ਟਾਰਗੇਟ ਇੰਡੀਆ ਹੈਗਾ ਆਪਾਂ ਬੜਾ ਮਤਲਬ ਸਪੇਅਰ ਰੱਖ ਕੇ ਚੱਲੀਏ ਆਪਾਂ ਟਾਰਗੇਟ ਉਹਨਾਂ ਦਾ ਇੰਡੀਆ ਹੈਗਾ ਔਰ ਸਪੈਸ਼ਲੀ ਜਿਹੜਾ ਪੰਜਾਬ ਨੂੰ ਡਰਨ ਦੀ ਇਸ ਕਰਕੇ ਲੋੜ ਹੈਗੀ ਹੈ ਕਿਉਂਕਿ ਪੰਜਾਬ ਜਿਹੜਾ ਹੈਗਾ ਬਾਰਡਰ ਸਟੇਟ ਹੈਗੀ ਆ ਦੇਖੋ ਆਪਾਂ ਅੱਜ ਪੋਲੀਟਿਕਸ ਤੋਂ ਨਾ ਉੱਠ ਕੇ ਗੱਲ ਕਰਨ ਦੀ ਕੋਸ਼ਿਸ਼ ਕਰੀਏ ਇਹ ਜਿਹੜਾ ਸਾਰੇ ਦਾ ਸਾਰਾ ਜਦੋਂ ਕਿਤੇ ਵੀ ਮਾੜੀ ਜਿਹੀ ਅੱਗ ਬਲਦੀ ਹੈ ਧੂੰਆਂ ਉੱਠਦਾ ਤਾਂ ਥੱਲੇ ਕਿਤੇ ਨਾ ਕਿਤੇ ਅੱਗ ਬਲ ਰਹੀ ਹੁੰਦੀ ਹੈ ਸਾਨੂੰ ਬਤੌਰ ਇੰਡੀਅਨ ਸੋਚਣਾ ਚਾਹੀਦਾ ਭਾਰਤੀ ਹੋਣ ਦੇ ਨਾਤੇ ਕੈਪਟਨ ਸਾਹਿਬ ਦੀ ਸਟੇਟਮੈਂਟ ਨੂੰ ਤੁਸੀਂ ਫਿਰ ਕਿਉਂ ਉਹਦੇ ਖਿਲਾਫ ਕਿਉਂ ਨਹੀਂ ਬੋਲੇ ਫਿਰ ਦੇਖੋ ਮੈਂ ਪੋਲਿਟਿਕਸ ਤੋਂ ਉੱਪਰ ਉੱਠ ਕੇ ਗੱਲ ਕਰਨੀ ਹੈ ਕਿਉਂ ਨਹੀਂ ਬੋਲੇ ਫਿਰ ਤੁਸੀਂ ਮੈਂ ਤੁਹਾਨੂੰ ਸਵਾਲ ਕਰਦਾ ਪਿਆ ਫਿਰ ਤੁਸੀਂ ਬੋਲਦੇ ਪਏ ਹੋ ਮੈਂ ਚਲੋ ਹੁਣ ਉਸ ਪਾਸੇ ਕਿਉਂ ਨਹੀਂ ਬੋਲੇ ਫਿਰ ਤੁਸੀਂ ਦੇਖੋ ਮੈਂ ਇਹ ਕਹਿੰਦਾ ਤੁਸੀਂ ਹਰ ਸਟੇਟਮੈਂਟ ਦਾ ਵਿਰੋਧ ਕਰਦੇ ਹੋ ਇੱਕ ਇੱਕ ਸਟੇਟਮੈਂਟ ਦਾ ਇੱਥੇ ਇਸ ਤੇ ਕਿਉਂ ਨਹੀਂ ਬੋਲਦੇ ਪਏ ਮੈਂ ਇਹ ਗੱਲ ਕਰਦਾ ਕਿ ਉਹਨਾਂ ਦਾ 370 ਤੇ ਜਿਹੜਾ ਹੈਗੀ ਆਪਣੀ ਗੱਲ ਕਹਿਣਾ ਉਹਨਾਂ ਦਾ ਆਪਣਾ ਅੰਦਾਜ਼ ਹੈਗਾ ਪਰ ਨਾਲ ਦੀ ਨਾਲ ਤੁਹਾਨੂੰ ਅੰਦਾਜ਼ ਪਸੰਦ ਹੈ ਬਿਲਕੁਲ ਨਹੀਂ ਸਾਨੂੰ ਜੇ ਨਹੀਂ ਪਸੰਦ ਤਾਂ ਫਿਰ ਵਿਰੋਧ ਕਿਉਂ ਨਹੀਂ ਕਰਦੇ ਤੁਸੀਂ ਉਹਨਾਂ ਨੂੰ ਕਹੋ ਨਾ ਵੀ ਨੈਸ਼ਨਲ ਸਿਕਿਉਰਿਟੀ ਦਾ ਇਸ਼ੂ ਨਾ ਬੋਲੋ ਬਿਲਕੁਲ ਨਹੀਂ ਬੋਲਣਾ ਚਾਹੀਦਾ ਉਹ ਗਲਤ ਬੋਲ ਰਹੇ ਹੈਗੇ ਚੱਡਾ ਸਾਹਿਬ ਹਾਂਜੀ ਸਰ ਜੋ ਅਕਾਲੀ ਦਲ ਕਹਿ ਰਿਹਾ ਹੈਗਾ ਸਰ ਮੈਂ ਕਹਿ ਕੁਛ ਹੋਰ ਰਿਹਾ ਦੇਖ ਕੁਛ ਹੋਰ ਰਿਹਾ ਸਰ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ ਕਿ ਆਈ ਸੈਡ ਇਟ ਕੁਡ ਬੀ ਪ੍ਰੋਬੇਬਲੀ ਕਸ਼ਮੀਰ ਉਹ ਗੱਲ ਵੱਖਰੀ ਹੈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਇਹ ਸਿਰਫ ਮੈਂ ਉਹਨਾਂ ਦੇ ਇੱਕੋ ਪਾਰਟ ਨਾਲ ਰਾਬਤਾ ਰੱਖਦਾ ਕਿ ਯੈਸ ਕਿ ਸਾਡੀਆਂ ਸੈਂਟਰਲ ਫੋਰਸਿਸ ਨੂੰ ਛੇਤੀ ਤੋਂ ਛੇਤੀ ਇਸ ਚੀਜ਼ ਦਾ ਕੋਈ ਇਲਾਜ ਲੱਭਣਾ ਚਾਹੀਦਾ ਦੇਖਣਾ ਚਾਹੀਦਾ ਕਿ ਸਾਨੂੰ ਅਸੀਂ ਕਿਵੇਂ ਇੱਕ ਵਿਪ ਹੋਈਏ ਬਾਕੀ ਜਿਹੜਾ ਉਹਨਾਂ ਦਾ ਬੋਲਣ ਦਾ ਤਰੀਕਾ ਸੀ ਜਾਂ ਉਹਨਾਂ ਦਾ ਉਸ ਸੁਨੇਹੇ ਨੂੰ ਪਾਉਣ ਦਾ ਤਰੀਕਾ ਸੀ ਉਹਦੇ ਨਾਲ ਮੇਰੀ ਕੋਈ ਇਕੱਠੇ ਹੋ ਜਾਣਾ ਫਿਰ ਇਕੱਠੇ ਕੋਈ ਨਹੀਂ ਹੁੰਦੇ ਤਾਂ ਪੰਜਾਬ ਲਈ ਵੀ ਅਲਰਟ ਆ ਨਾ ਇਕੱਠੇ ਕਿਉਂ ਨਹੀਂ ਹੁੰਦੀਆਂ ਪੋਲੀਟੀਕਲ ਪਾਰਟੀਆਂ ਇੱਥੇ ਤੁਸੀਂ ਸਾਰੇ ਕਹਿੰਦੇ ਹੋ ਪੋਲੀਟਿਕਸ ਤੋਂ ਉੱਪਰ ਉੱਠ ਕੇ ਗੱਲ ਕਰਨੀ ਚਾਹੀਦੀ ਉੱਪਰ ਉੱਠ ਕੇ ਫਿਰ ਇਕੱਠੇ ਗੱਲ ਕਰੋ ਨਾ ਕਿਉਂ ਨਹੀਂ ਕਰਦੇ ਮੈਂ ਇਸ ਚੀਜ਼ ਦੇ ਸਾਰਾ ਆਨਸਰ ਦੂੰ ਤੁਹਾਨੂੰ ਮੈਂ ਤੁਹਾਨੂੰ ਜਵਾਬ ਦਿੰਦਾ ਕਿ ਪੰਜਾਬ ਦੇ ਵਿੱਚ ਅੱਜ ਕਾਂਗਰਸ ਗਵਰਨਮੈਂਟ ਹੈਗੀ ਆ ਜਿਹੜੀ ਬਿਲਕੁਲ ਟੋਟਲੀ ਫੇਲਵਰ ਹੈਗੀ ਆ ਉਹਨਾਂ ਨੂੰ ਪੰਜਾਬ ਦੀ ਜਿੱਥੇ ਤੱਕ ਸਿਕਿਉਰਿਟੀ ਦਾ ਸਵਾਲ ਹੈਗਾ ਉਹ ਫੇਲ ਹੈਗਾ ਪੁਲਿਸ ਦੇ ਉੱਤੇ ਜਿਹੜਾ ਹੈਗਾ ਜਾਖੜ ਸਾਹਿਬ ਕੁਐਸਚਨ ਉਠਾ ਰਹੇ ਹੈਗੇ ਆ ਅੱਜ ਉਹ ਇਹ ਗੱਲ ਕਹਿ ਰਹੇ ਹੈਗੇ ਆ ਕਿ ਅਫਸਰ ਜਿਹੜੇ ਹੈਗੇ ਆ ਬੇਲਗਾਮ ਹੋਏ ਪਏ ਆ ਮੈਂ ਇੱਕ ਛੋਟੇ ਇੰਸੀਡੈਂਟ ਬਾਰਡਰ ਤੇ ਫੇਲਿਅਰ ਪੰਜਾਬ ਪੁਲਿਸ ਦਾ ਨਹੀਂ ਬਾਰਡਰ ਤੇ ਫੇਲਿਅਰ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਦੀ ਵਜ੍ਹਾ ਕਰਕੇ ਆ ਗਏ ਤਾਰੀ ਸਾਹਿਬ ਇਹ ਡਰੋਨ ਬਾਰਡਰ ਤੇ ਨਹੀਂ ਉਤਰਿਆ ਹੈਗਾ ਕਿੱਥੇ ਉਤਰਿਆ ਇਹ ਡਰੋਨ ਜਿੱਥੇ ਉਤਰਿਆ ਹੈਗਾ ਨਾ ਪਠਾਨਕੋਟ ਵਗੈਰਾ ਆਇਆ ਕਿੱਥੋਂ ਹੈ ਆਇਆ ਕਿੱਥੋਂ ਮੈਂ ਜਵਾਬ ਦੇ ਨਹੀਂ ਤਾਰੀ ਸਾਹਿਬ ਜਵਾਬ ਦਿਓ ਤੁਸੀਂ ਮੈਨੂੰ ਜਵਾਬ ਦੇਣ ਦਿਓ ਜਵਾਬ ਦੇਣ ਦਿਓ ਤੁਸੀਂ ਡਰੋਨ ਦੀ ਗੱਲ ਚੱਕ ਕੇ ਗੱਲ ਕਰ ਰਹੇ ਆ ਡਰੋਨ ਦੀ ਗੱਲ ਤੁਸੀਂ ਕਹਿ ਰਹੇ ਹੋ ਪੰਜਾਬ ਪੁਲਿਸ ਦਾ ਫੇਲਰ ਹੈ ਤੁਸੀਂ ਇਹ ਕਹਿ ਰਹੇ ਹੋ ਮੇਰੀ ਸੁਣੋ ਤਾਂ ਸਹੀ ਨਾ ਬਿਲਕੁਲ ਪੰਜਾਬ ਜਿਹੜੀ ਹੈਗੀ ਆ ਪੰਜਾਬ ਗਵਰਨਮੈਂਟ ਫੇਲਰ ਆ ਗਈ ਹੈ ਸੈਂਟਰ ਗਵਰਨਮੈਂਟ ਪਾਸ ਹੈ ਮੇਰੇ ਜਵਾਬ ਸੁਣ ਲਓ ਸੈਂਟਰ ਗਵਰਨਮੈਂਟ ਪਾਸ ਹੈ ਤੁਹਾਡੀ ਭਾਈ ਵਾਲਾ ਮੈਂ ਤਾਂ ਪੁੱਛ ਰਿਹਾ ਬਿਲਕੁਲ ਪੰਜਾਬ ਦੇਖੋ ਇਹ ਸ਼ਸ਼ੀਕਾਂਤ ਜੀ ਨੇ ਜਿਹੜੀ ਗੱਲ ਕੀਤੀ ਹੈਗੀ ਆ ਬਿਲਕੁਲ ਇਹਨਾਂ ਦੀ ਗੱਲ ਸਹੀ ਹੈਗੀ ਆ ਜਿਹੜੇ ਡਰੋਨਸ ਹੈਗੇ ਆ ਇਹ ਨਾ ਹੀ ਬਹੁਤ ਹਾਈਟ ਤੇ ਆ ਰਹੇ ਨਾ ਸਵਾਲ ਤੇ ਨਹੀਂ ਆ ਰਹੇ ਨਹੀਂ ਤੁਸੀਂ ਸਵਾਲ ਦਾ ਜਵਾਬ ਨਹੀਂ ਦੇ ਰਹੇ ਤੁਸੀਂ ਮੇਰਾ ਜਵਾਬ ਤੁਸੀਂ ਪਹਿਲਾਂ ਪੁਲਿਸ ਤੇ ਸਵਾਲ ਚੁੱਕੇ ਆ ਨਹੀਂ ਇਹ ਪੁਲਿਸ ਦਾ ਫੇਲਰ ਹੈ ਤੁਸੀਂ ਮੈਨੂੰ ਸ਼ਸ਼ੀਕਾਂਤ ਜੀ ਇੱਕ ਸਿੰਗਲ ਲਾਈਨ ਚ ਜਵਾਬ ਦਿਓ ਪੁਲਿਸ ਦਾ ਫੇਲਰ ਹੈ ਇੱਕ ਮਿੰਟ ਪਲੀਜ਼ ਪੁਲਿਸ ਦਾ ਫੇਲਰ ਹੈ ਇੱਕ ਸਿੰਗਲ ਲਾਈਨ ਚ ਜਵਾਬ ਦਿੱਤੋ ਇਹ ਪੂਰੀ ਇੰਟੈਲੀਜੈਂਸ ਸਿਸਟਮ ਦਾ ਫੇਲਰ ਹੈ ਪੂਰੇ ਇੰਟੈਲੀਜੈਂਸ ਸਿਸਟਮ ਚੜਾ ਸਾਹਿਬ ਸਰ ਇਹ ਪੂਰੇ ਇੰਟੈਲੀਜੈਂਸ ਸਿਸਟਮ ਦਾ ਫੇਲਰ ਸਰ ਇੱਕ ਮਿੰਟ ਇਹ ਪੂਰੇ ਇੰਟੈਲੀਜੈਂਸ ਸਿਸਟਮ ਦਾ ਫੇਲਿਅਰ ਹੈ ਪਹਿਲਾਂ ਪੁਲਵਾਮਾ ਵੀ ਹੋ ਕੇ ਹਟਿਆ ਅਸੀਂ ਉਹਨੂੰ ਕਿੰਨਾ ਕੁ ਇੰਟਰੋਸਪੈਕਟ ਕਰ ਲਿਆ ਉਦੋਂ ਲੋਕ ਆ ਕੇ ਸਾਡੇ ਆਰਮੀ ਕਿੰਦਾ ਵੱਡਾ ਫੇਲਿਅਰ ਕਿੰਦਾ ਸਰ ਇਟ ਇਜ਼ ਔਨ ਦੀ ਲੈਪਸ ਆਫ ਦੀ ਸੈਂਟਰਲ ਗਵਰਨਮੈਂਟ ਵਾਟ ਆਈ ਵੁੱਡ ਸੇ ਕੇਪੀ ਯੂ ਆਰ ਨਾਟ ਇਟ ਵੁੱਡ ਬੀ ਇੱਕ ਮੈਂ ਸੁਣ ਲਓ ਯੂ ਆਰ ਨਾਟ ਅੰਡਰਸਟੈਂਡਿੰਗ ਦੀ ਇਸ਼ੂਜ਼ ਇਨਵੋਲਵਡ ਇਟ ਇਜ਼ ਨਾਟ ਅ ਕੁਐਸਚਨ ਓਨਲੀ ਆਫ ਇੰਟੈਲੀਜੈਂਸ ਫੇਲਿਅਰ ਇਟ ਇਜ਼ ਅ ਕੁਐਸਚਨ ਆਫ ਦ ਫੇਲਿਅਰ ਆਫ ਸਰਵੇਲੈਂਸ ਸਰਵੇਲੈਂਸ ਇਜ਼ ਡਿਫਰੈਂਟ ਫਰੋਮ ਇੰਟੈਲੀਜੈਂਸ ਸਰਵੇਲੈਂਸ ਇਜ਼ ਮੀਨ ਯੂ ਮੇਨਟੇਨ ਅ ਫਿਜ਼ੀਕਲ ਕਹਿੰਦੇ ਨੇ ਓਵਰਸਾਈਟ ਓਵਰ ਦੀ ਏਰੀਆ ਇੰਟੈਲੀਜੈਂਸ ਸਰਵੇਲੈਂਸ ਕਿਹਦੇ ਅੰਡਰ ਹੈ surveillance of the international border is under the BBSF it's government of the ministry of home affairs see they have to make sure that the international border is not is violated assi IG DIG border range laaye ve hage hai ji tusi meri gall nu complete ho border range de IG sunya tusi unna ne ki kiya oh kehnde mainu kuch nahi pata kaise main mainu jawab ta de de ehi ta gall main keh reha vi punjab police nu kuch vi nahi pata hega dekho jis thaan de utte ਜਿਸ ਥਾਂ ਦੇ ਉੱਤੇ ਇਹ ਸਾਰਾ ਕੁਝ ਹੋ ਰਿਹਾ ਘਟਨਾਕ੍ਰਮ ਹੋ ਰਿਹਾ ਇੱਕ ਐਕਸਪਲੋਸਿਵ ਐਕਟ ਬਣਿਆ ਵਾ ਹੈਗਾ
ਜਦੋਂ ਤੁਸੀਂ ਪੈਟਰੋਲ ਪੰਪ ਲਈ ਗੱਡੀ ਵੀ ਖਰੀਦਦੇ ਆ ਉਹ ਜਿਹੜੀ ਹੈਗੀ ਆ ਪਹਿਲਾਂ ਐਕਸਪਲੋਸਿਵ ਐਕਟ ਦੇ ਤਹਿਤ ਉਹ ਕਰੇ। ਅੱਜ ਉਸ ਟਾਈਮ ਦੇ ਉੱਤੇ ਬਟਾਲਾ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਵਾਪਸ ਆਵਾਂਗੇ। ਡਰੋਨ ਵਾਲਾ ਡਰ ਕਿਉਂ ਪੈਦਾ ਕੀਤਾ ਜਾ ਰਿਹਾ, ਬਹੁਤ ਵੱਡਾ ਸਵਾਲ ਹੈਗਾ। ਇਸ ਨੂੰ ਅੰਦਰੂਨੀ ਮਸਲਾ ਜੋੜ ਕੇ ਕਿੰਨਾ ਦੇਖਣਾ ਚਾਹੀਦਾ ਹੈਗਾ, ਇਹ ਆਪਣੇ ਆਪ ਸਵਾਲ ਹੈਗਾ। ਜਦੋਂ ਸਰਹੱਦ 'ਤੇ ਸਾਜਿਸ਼ ਦਾ ਖੁਲਾਸਾ ਹੋਵੇ ਉਸ 'ਤੇ ਕਿਸ ਤਰ੍ਹਾਂ ਡਿਬੇਟ ਹੋਣੀ ਚਾਹੀਦੀ ਹੈ, ਇਹ ਆਪਣੇ ਆਪ ਚਿੰਤਾ ਦਾ ਵਿਸ਼ਾ ਹੈਗਾ। ਜਦੋਂ ਅਸੀਂ ਸਾਰੀਆਂ ਇੰਟੈਲੀਜੈਂਸ ਏਜੰਸੀਆਂ 'ਤੇ ਸਵਾਲ ਚੁੱਕੀਏ ਤਾਂ ਫਿਰ ਸਵਾਲ ਇਹ ਚੁੱਕਣੇ ਬਣਦੇ ਹੈਗੇ ਆ, ਡਰਾਉਣ ਵਾਲੀ ਸਾਜਿਸ਼ ਦਾ ਟਾਰਗੇਟ ਅਸਲ ਵਿੱਚ ਹੈ ਕਿ ਅਬਰੇਕ ਤੋਂ ਵਾਪਸ ਆ ਕੇ ਇਹ ਸਵਾਲ ਹੋਵੇਗਾ ਜ਼ਰੂਰ। ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਡਰੋਨ ਵਾਲੀ ਸਾਜਿਸ਼ 'ਤੇ ਪੰਜਾਬ 'ਚ ਹੋਏ ਖੁਲਾਸੇ ਦਾ ਕਸ਼ਮੀਰ ਦੀ ਧਾਰਾ 370 ਹਟਾਉਣ ਨਾਲ ਕੀ ਲਿੰਕ ਹੈ? ਸਤਿ ਸ਼੍ਰੀ ਅਕਾਲ ਜੀ। ਡਰੋਨ ਵਾਲੀ ਸਾਜਿਸ਼ ਦਾ ਅਸਲ ਟਾਰਗੇਟ ਤੁਹਾਨੂੰ ਕੀ ਸਮਝ ਆਉਂਦਾ? ਤੁਸੀਂ ਇੰਨੇ ਸਾਲ ਪੁਲਿਸ ਮਹਿਕਮੇ 'ਚ ਸੇਵਾ ਕੀਤੀ ਹੈਗੀ ਹੈ, ਪਤਾ ਹੈਗਾ ਤੁਹਾਨੂੰ ਕੀ ਹੁੰਦਾ ਅਸਲ ਟਾਰਗੇਟ ਕੀ ਹੈਗਾ? ਅਸਲ ਅਲਟੀਮੇਟ ਟਾਰਗੇਟ ਜਿਹੜਾ ਹੈਗਾ ਨੈਚੁਰਲੀ ਕਸ਼ਮੀਰ ਹੈਗਾ, ਪਰ ਉਹਦੇ ਨਾਲ ਨਾਲ ਹੀ ਦੂਜੀ ਜਿਹੜੀ ਪੋਕਿਟਸ ਆਫ ਅਨਰੈਸਟ ਹੈਗੀ ਨੇ ਕ੍ਰੀਏਟ ਕਰਨਾ, ਚਾਹੇ ਪੰਜਾਬ ਹੋਏ ਚਾਹੇ ਮੁਲਕ ਦੇ ਦੂਜੇ ਹਿੱਸੇ ਹੋਣ, ਉਹ ਸਾਰਾ ਪੋਕਿਟਸ ਆਫ ਅਨਰਸਟ ਜਿਹੜਾ ਹੈ ਕ੍ਰੀਏਟ ਕਰਨ ਦਾ ਹੈਗਾ। ਇੱਕ ਹੋਰ ਨਿਊਜ਼ ਕੋਈ ਆਈ ਹੈਗੀ ਹੈ ਕਿ ਹੁਣ ਡਰੋਨ ਜਿਹੜੀ ਹੈਗੀ ਹੈ, ਕੋਈ ਡਰੋਨ ਬੋਟ ਕੋਈ ਆ ਰਹੀ ਹੈਗੀ ਹੈ, ਉਹਨਾਂ ਨੇ ਲਿੱਤੀ ਹੈਗੀ ਹੈ ਪਾਕਿਸਤਾਨ ਨੇ ਚਾਈਨਾ ਨੂੰ, ਜਿਹਦੇ ਰਾਹੀਂ ਐਕਸਪਲੋਜਿਵ ਜਿਹੜੇ ਹੈ ਗੁਜਰਾਤ ਜਾਂ ਦੂਜੇ ਜਿਹੜੇ ਸਾਡੇ ਸਮੁੰਦਰ ਦੇ ਕਿਨਾਰੇ ਇਲਾਕੇ ਹੈਗੇ ਜਾਣਗੇ। ਤੇ ਬੇਸਿਕਲੀ ਇਸ ਟਾਈਮ ਵੈਨ ਸਾਰਿਆਂ ਨੂੰ ਗਵਰਨਮੈਂਟ ਆਫ ਇੰਡੀਆ ਹੈਜ਼ ਟੂ ਗੈਟ ਵੈਰੀ ਅਲਰਟ, ਸਮੁੰਦਰੀ ਇਲਾਕਿਆਂ ਨੂੰ ਵੀ ਅਲਰਟ ਤੇ ਰਹਿਣਾ ਪਊਗਾ, ਪੂਰੇ ਦੇਸ਼ ਗੁਜਰਾਤ ਦਾ ਜਿਹੜਾ ਖੇਤਰ ਹੈਗਾ, ਪੂਰੇ ਦੇਸ਼ ਨੂੰ ਜਿੰਨੀ ਵੀ ਸਿਕਿਉਰਟੀ ਏਜੰਸੀਜ਼ ਹੈਗੀਆਂ ਨੇ, ਚਾਹੇ ਪੁਲਿਸ ਦੀ ਹੈਗੀਆਂ ਨੇ ਚਾਹੇ ਸੈਂਟਰਲ ਧਾਰਿਆਂ ਦੀ ਹੈਗੀਆਂ ਨੇ, ਜਿਹੜੀ ਵੀ ਹੈਗੀਆਂ ਨੇ, ਸਾਰਿਆਂ ਨੂੰ ਇਸ ਵੇਲੇ ਇਕਜੁੱਟ ਹੋ ਕਰਕੇ ਮੋਨੀਟਰ ਕਰਨਾ ਪਏਗਾ। ਵਿਕਰਮਜੀਤ ਸਿੰਘ, ਡਰੋਨ ਵਾਲੀ ਜਿਹੜੀ ਸਾਜਿਸ਼ ਹੈ ਜਿਹੜੀ ਦੱਸੀ ਜਾ ਰਹੀ ਹੈ, ਇਹ ਇੰਟੀਮੇਸ਼ਨ ਹੈ ਸਾਨੂੰ ਅਲਰਟ ਦੀ? ਆਈ ਥਿੰਕ ਇਟ ਇਜ਼ ਮੋਰ ਦੈਨ ਐਨ ਇੰਟੀਮੇਸ਼ਨ ਆਫ ਅਲਰਟ, ਇਟ ਇਜ਼ ਦ ਰਿਕੁਆਇਰਮੈਂਟ ਟੂ ਰਿਵਾਈਜ਼ ਯੋਰ ਸਿਕਿਉਰਿਟੀ ਡਾਕਟ੍ਰਾਈਨਸ and acquire the technology which can counter this new form of warfare. After all, China jada hai jada Pakistan da strategic ally hai aur oh Kashmir de 370 di abrogation baad China bahut naraaz hai India naal, tusi unhan di statements dekho. China is one of the most advanced countries in terms of artificial intelligence as applied to warfare, in terms of cyber warfare, in terms of electronic warfare, in terms of anti-satellite capabilities. ਸਪੇਸ ਵਿੱਚ ਉਹਨਾਂ ਦੀ ਵਾਰਫੇਅਰ ਦੀ ਬਹੁਤ ਕੈਪੇਬਿਲਿਟੀਜ਼ ਨੇ, ਡਰੋਨਸ ਚਾਈਨਾ ਬਣਾ ਰਿਹਾ ਹੈਗਾ, ਅਨਮੈਂਡ ਏਰੀਅਲ ਵਹੀਕਲਸ ਚਾਈਨਾ ਬਣਾ ਰਿਹਾ। ਤੁਸੀਂ ਆਹ ਵੀ ਦੇਖੋ ਜਿਹੜਾ ਇਹ ਡਰੋਨ ਰਿਕਵਰ ਕੀਤਾ, ਇਟ ਇਜ਼ ਸਸਪੈਕਟਡ ਟੂ ਬੀ ਚਾਈਨੀਜ਼, ਔਰ ਜਿਹੜੀ ਬੈਟਰੀਜ਼ ਰਿਕਵਰ ਹੋਈਆਂ ਉਹ ਚਾਈਨੀਜ਼ ਬੈਟਰੀਜ਼ ਨੇ। ਇਹਦਾ ਮਤਲਬ ਪਾਕਿਸਤਾਨ ਅਤੇ ਚੀਨ ਦੋਨੋਂ ਮਿਲ ਕੇ ਸਭ ਕੁਝ ਕਰ ਰਹੇ? ਉਹ ਤਾਂ ਓਬਵੀਅਸ ਹੈ, ਦੈਟ ਇਜ਼ ਅ ਵੈਲ ਨੋਨ ਫੈਕਟ, ਦੇਰ ਇਜ਼ ਨਥਿੰਗ ਟੂ ਰੀਅਲੀ ਡਿਬੇਟ ਅਬਾਊਟ ਇਟ, ਇਟਸ ਅ ਵੈਲ ਨੋਨ ਫੈਕਟ, ਓਕੇ, ਦੇਰ ਇਜ਼ ਨਥਿੰਗ ਟੂ, ਪਿਸਟਲ ਵੀ ਤਾਂ ਚਾਈਨੀਜ਼ ਮੇਕਦੇ ਨੇ, ਠੀਕ ਹੈ, ਦੇਰ ਚਾਈਨੀਜ਼ 3.30 ਬੋਰ ਦੀ ਪਿਸਟਲਸ ਨੇ। So it is not a question of asking our police and our security forces to be alert. Ki alert kar lenge ja drone tade upar hi nikal jana hai, ki alert kar loge, to binoculars na raat nu dekh loge drone? No, you have to now see ki what is, how is you going to upgrade your technology to face the new technological challenge. ਉਹਨਾਂ ਨੇ ਇਹ ਥੋੜ੍ਹਾ ਕਰਨਾ ਕਿ ਜਿਹਾਦੀਜ਼ ਨੇ ਆ ਕੇ ਹੁਣ ਗੋਲੀਆਂ ਚਲਾ ਦੇਣੀਆਂ ਅਤੇ ਲਸ਼ਕਰ ਜੈਸ਼ ਮੁਹੰਮਦ ਵਿਲ ਕਲੇਮ ਦੀ ਅਟੈਕ ਐਂਡ ਵੀ ਵਿਲ ਕੰਡੈਮ ਪਾਕਿਸਤਾਨ। ਹੁਣ ਦੇ ਆਰ ਗੋਇੰਗ ਟੂ ਬੀ ਵੈਰੀ ਕਲੇਵਰ, ਦੇ ਆਰ ਗੋਇੰਗ ਟੂ ਰਿਜ਼ੋਰਟ ਟੂ ਡਿਨਾਇਬਲ ਵਾਰਫੇਅਰ, ਜਿੱਥੇ ਪਤਾ ਹੀ ਲੱਗਣਾ ਕਿ ਤੁਹਾਡੇ ਵੈਪਨਸ ਕਿੱਥੋਂ ਆਏ ਨੇ, ਕਿੱਥੋਂ ਬੋਂਬ ਚੱਲਿਆ। ਸੋ ਹਾਊ ਡੂ ਯੂ ਕਾਊਂਟਰ ਦੈਟ? ਇਹ ਜਿਹਾਦੀ ਨੇ ਉੜ ਕੇ ਥੋੜ੍ਹਾ ਆ ਜਾਣਾ, ਇਹ ਡਰੋਨ ਆ ਰਿਹਾ, ਹੁਣ ਡਰੋਨ ਨੇ ਆਣਿਆ, ਹੁਣ ਤੁਸੀਂ ਉਹਨੂੰ ਕਾਊਂਟਰ ਕਿਸ ਤਰ੍ਹਾਂ ਕਰਨਾ? ਹਾਊ ਡੂ ਯੂ ਸਟੋਪ ਦ ਡਰੋਨ ਫਰੋਮ ਵਾਇਲੇਟਿੰਗ ਯੋਰ ਏਅਰ ਸਪੇਸ? You can't expect a BSF jawan or a Punjab police inspector general of police to tackle a drone. You need technological upgradation. This is a serious matter. Tani sir, ਹੁਣ ਤੁਹਾਨੂੰ ਮੈਨੂੰ ਲੱਗਦਾ ਕੁਝ ਚੀਜ਼ਾਂ ਦਰੁਸਤ ਹੋ ਗਈਆਂ ਹੋਣਗੀਆਂ, ਸਮਝ ਆ ਗਈ ਹੋਵੇ ਕਿ ਟੈਕਨੀਕਲੀ ਸਾਨੂੰ ਐਡਵਾਂਸ ਹੋਣ ਦੀ ਜ਼ਰੂਰਤ ਹੈਗੀ ਆ। ਪੋਲੀਟੀਕਲੀ ਐਡਵਾਂਸ ਤੁਸੀਂ ਹੋ ਲਿਓ ਬਾਅਦ 'ਚ, ਟੈਕਨੀਕਲੀ ਐਡਵਾਂਸ ਹੋ ਜਾਓ। ਬਿਲਕੁਲ ਬਿਲਕੁਲ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹੀ ਹੈਗੀ ਆ ਕਿ ਜਿਹੜਾ ਇਹ ਸਾਰਾ ਕੁਛ ਹੈਗਾ ਨਾ, ਇਸ ਹਿੰਦੁਸਤਾਨ ਨੂੰ ਜਿਹੜਾ ਹੈਗਾ ਬਹੁਤ ਹੀ ਸਤਰਕ ਰਹਿਣਾ ਪਊਗਾ। ਦੇਖੋ ਮੈਂ ਪਿਛਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਉੱਥੇ ਪਾਕਿਸਤਾਨ ਗਿਆ, ਮੈਂ ਇੱਕ ਵੀ ਕੋਈ ਬੱਸ ਜਾਂ ਕਾਰ ਇਹੋ ਜਿਹਾ ਕੋਈ ਚੀਜ਼ ਨਹੀਂ ਦੇਖੀ ਹੈਗੀ ਜਿਹਦੇ 'ਤੇ ਪਾਕਿਸਤਾਨ ਚਾਈਨਾ ਫਰੈਂਡਸ਼ਿਪ ਨਾਂ ਲਿਖਿਆ ਵਾ ਹੋਵੇ।
ਸੋ ਇਸ ਕਰਕੇ ਉਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਚੀਜ਼ ਪਾਈ ਗਈ ਹੈ ਕਿ ਸਾਡਾ ਦੋਸਤ ਜਿਹੜਾ ਹੈਗਾ ਸਿਰਫ ਚਾਈਨਾ ਹੈਗਾ ਔਰ ਚਾਈਨਾ ਜਿਹੜਾ ਹੈਗਾ ਇਹ ਡਰੋਨਸ ਵਗੈਰਾ ਦੀ ਜਿਹੜੀ ਇਹਨਾਂ ਨੇ ਗੱਲ ਕੀਤੀ ਆ ਔਰ ਇਸ ਤੋਂ ਬਾਅਦ ਸਾਨੂੰ ਇਹ ਸੋਚਣਾ ਚਾਹੀਦਾ ਸਾਡੀਆਂ ਏਜੰਸੀਆਂ ਸੋਚਣਾ ਚਾਹੀਦਾ ਕਿ ਅਗਲਾ ਜਿਹੜਾ ਉਹਨਾਂ ਦਾ ਸਟੈਪ ਕੀ ਹੋ ਸਕਦਾ ਦੇਖੋ ਹਾਲੇ ਤਾਂ ਸਿਰਫ ਉਹਨਾਂ ਨੇ ਗਨਸ ਸਿੱਟੀਆਂ ਹੈਗੀਆਂ ਗਨਸ ਹੱਥ ਨਾਲ ਚਲਾਉਣੀਆਂ ਪੈਣਗੀਆਂ ਕੱਲ ਨੂੰ ਉਹ ਬੰਬ ਵੀ ਸਿੱਟ ਸਕਦੇ ਆ ਜਿਹਦਾ ਪਤਾ ਹੀ ਨਹੀਂ ਲੱਗੂਗਾ ਕਿ ਸਿੱਟ ਕੇ ਕੌਣ ਚਲਾ ਗਿਆ ਸੋ ਇਸ ਕਰਕੇ ਸਾਨੂੰ ਸਤਰਕ ਹੋਣਾ ਪਊਗਾ ਸਾਨੂੰ ਇਕੱਲਾ ਕੰਟਰੀ ਨੂੰ ਸਤਰਕ ਨਹੀਂ ਹੋਣਾ ਪਊਗਾ ਸਾਨੂੰ ਜਿਹੜੀਆਂ ਵਿੱਚ ਬੈਠੇ ਲੋਕ ਹੈਗੇ ਆ ਜਿਵੇਂ ਆ ਖਾਲਿਸਤਾਨ ਜਿੰਦਾਬਾਦ ਵਾਲੀ ਗੱਲ ਆਈ ਹੈਗੀ ਹੈ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਆਈਡੈਂਟੀਫਾਈ ਕਰਨਾ ਪਊਗਾ ਕਿ ਕੌਣ ਉਹਨਾਂ ਦੇ ਇਸ਼ਾਰਿਆਂ 'ਤੇ ਚੱਲ ਰਹੇ ਹੈਗੇ ਅਤੇ ਤੁਸੀਂ ਤਾਂ ਵਾਰ ਵਾਰ ਇਹ ਗੱਲ ਕਹਿੰਦੇ ਹੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਆ ਅਤੇ ਦੇਸ਼ ਸੁਰੱਖਿਅਤ ਹੱਥਾਂ ਵਿੱਚ ਨਹੀਂ ਬਿਲਕੁਲ ਚਲੋ ਆਪਣੇ ਵੱਲੋਂ ਕੋਸ਼ਿਸ਼ ਹੈ ਹਰ ਜਿਹੜਾ ਕੋਈ ਸ਼ੱਕ ਤਾਂ ਨਹੀਂ ਹੈਗਾ ਨਾ ਹੈਜੀ ਕੋਈ ਸ਼ੱਕ ਤਾਂ ਨਹੀਂ ਹੈਗਾ ਨਹੀਂ ਬਿਲਕੁਲ ਨਹੀਂ ਸ਼ੱਕ ਸਾਨੂੰ ਚੱਟਾ ਸਾਹਿਬ ਹਾਂਜੀ ਸਰ ਇਹ ਖਾਲਿਸਤਾਨ ਦੀ ਗੱਲ ਵਾਰ ਵਾਰ ਹੋ ਰਹੀ ਹੈ ਹਾਂਜੀ ਸਰ ਅਤੇ ਇਸ ਤੋਂ ਪਹਿਲਾਂ ਵੀ ਕੁਝ ਚੀਜ਼ਾਂ ਹੋਈਆਂ ਕੁਝ ਵਾਰਦਾਤਾਂ ਹੋਈਆਂ ਉਸ ਦੇ ਵਿੱਚ ਵੀ ਖਾਲਿਸਤਾਨੀ ਕਨੈਕਸ਼ਨ ਦੀ ਦੇ ਦਾਅਵੇ ਕੀਤੇ ਗਏ ਉਸ ਤੋਂ ਬਾਅਦ ਉਹ ਖਾਲਿਸਤਾਨੀ ਕਨੈਕਸ਼ਨ ਦੇ ਦਾਅਵੇ ਆ ਜਿਹੜੇ ਉਹਨਾਂ ਨੂੰ ਮਜ਼ਬੂਤੀ ਦੇ ਤੌਰ 'ਤੇ ਅੱਗੇ ਨਹੀਂ ਰੱਖਿਆ ਜਾ ਸਕਿਆ ਕਿਆ ਅਤੇ ਇਹ ਕੀ ਕਹਿ ਸਕਦੇ ਹਾਂ ਕਿ ਹੁਣ ਜਿਹੜਾ ਖਾਲਿਸਤਾਨੀ ਕਨੈਕਸ਼ਨ ਦੇ ਦਾਅਵੇ ਕੀਤੇ ਜਾ ਰਹੇ ਹੈ ਇਹ ਭਵਿੱਖ ਵਿੱਚ ਪੱਕੇ ਤੌਰ 'ਤੇ ਸਾਹਮਣੇ ਰੱਖੇ ਜਾ ਸਕਦੇ ਆ ਦੇਖੋ ਸਰ ਇਹ ਗੱਲ ਬੜੀ ਕਲੀਅਰ ਹੈ ਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਦੁਸ਼ਮਣ ਨੇ ਜਿਹੜੇ ਇਸ ਦੇਸ਼ ਦੇ ਦੁਸ਼ਮਣ ਨੇ ਉਹ ਕੁਛ ਜਿਹੜੇ ਇੱਕ ਜਥੇਬੰਦੀਆਂ ਨੇ ਜਿਹੜੇ ਡਿਸਗਰੰਟਲਡ ਬੰਦੇ ਨੇ ਜਾਂ ਜਿਨ੍ਹਾਂ ਦੀਆਂ ਕੁਛ ਡਿਫਰੈਂਟ ਆਈਡੀਓਲੋਜੀਜ਼ ਨੇ ਉਹਨਾਂ ਨੂੰ ਯੂਜ਼ ਕਰਕੇ ਯੂਟੀਲਾਈਜ਼ ਕਰਕੇ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਇਸ ਦੇਸ਼ ਦੇ ਵਿੱਚ ਅਤੇ ਉਹ ਉਹਨਾਂ ਨੂੰ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਉਹਨਾਂ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਅਤੇ ਜਿਹੜੀ ਗੱਲ ਹੁਣ ਤੱਕ ਧਾਰਨੀ ਸਾਹਿਬ ਨੇ ਵੀ ਕਹੀ ਸਵਾਲ ਇਸ ਕਰਕੇ ਕਰ ਰਿਹਾ ਸੀਗਾ ਕਿਉਂਕਿ ਇੱਕ ਪਾਸੇ ਇਸਲਾਮਿਕ ਟੈਰਰਿਜ਼ਮ ਦੀ ਗੱਲ ਕਰਦੇ ਆ ਉਦੋਂ ਜੰਮੂ ਕਸ਼ਮੀਰ ਦਾ ਜ਼ਿਕਰ ਹੁੰਦਾ ਜਦੋਂ ਪੰਜਾਬ ਦਾ ਜ਼ਿਕਰ ਹੁੰਦਾ ਤੇ ਖਾਲਿਸਤਾਨ ਟੈਰਰਿਜ਼ਮ ਦਾ ਜ਼ਿਕਰ ਹੁੰਦਾ ਇਹਨਾਂ ਦੋਨਾਂ ਚੀਜ਼ਾਂ ਵਿੱਚ ਮੈਂ ਫਰਕ ਸਮਝਣਾ ਚਾਹੁੰਦਾ ਸਰ ਉਧਰ ਖਾਲਿਸਤਾਨ ਟੈਰਰਿਜ਼ਮ ਐਂਟਰ ਨਹੀਂ ਕਰਦਾ ਸਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਜਿਹੜੀ ਟੈਰਰਿਜ਼ਮ ਹੈ ਜਿਹੜੇ ਟੈਰਰਿਸਟ ਨੇ ਐਕਚੁਅਲ ਜਿਹੜੇ ਟੈਰਰਿਸਟ ਹੁੰਦੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜਿਹੜਾ ਕਿਸੇ ਬੰਦੇ ਨੂੰ ਮਾਰ ਰਿਹਾ ਹੈ ਜਿਹੜਾ ਮਾਰ ਰਿਹਾ ਹੈ ਕਿਸੇ ਨੂੰ ਪਰ ਕੋਈ ਧਰਮ ਨਹੀਂ ਕਲੀਅਰ ਹੈ ਕਿ ਜਿੰਨੇ ਟੈਰਰਿਸਟਾਂ ਦੀ ਤੁਸੀਂ ਗੱਲ ਕਰਿਆ ਉਹਨਾਂ ਦੀ ਮਾਂ ਪਾਕਿਸਤਾਨ ਹੈ ਸਰ ਸਰ ਚਲੋ ਇਹ ਇੱਕ ਗੱਲ ਜਿਹੜੀ ਮੈਂ ਅੱਗੇ ਗੱਲ ਦੱਸਣਾ ਚਾਹੁੰਦਾ ਸੀ ਜਿਹੜੀ ਧਾਰਨੀ ਸਾਹਿਬ ਨੇ ਕਹੀ ਕਿ ਸਾਡੇ ਦੇਸ਼ ਨੂੰ ਸਤਰਕ ਰਹਿਣ ਦੀ ਜ਼ਰੂਰਤ ਹੈ ਮੈਂ ਇਹ ਮੰਨਦਾ ਸਰ ਫੋਰਸਿਸ ਐਂਡ ਐਵਰੀਥਿੰਗ ਸਤਰਕ ਤਾਂ ਆਲਰੇਡੀ ਹੈਗੇ ਨੇ ਜੇ ਹੁਣ ਇੰਨੇ ਵੀ ਇੰਸੀਡੈਂਟਸ ਤੋਂ ਬਾਅਦ ਉਹ ਸਤਰਕ ਨਹੀਂ ਹੋਏ ਸਤਰਕ ਉਹ ਹੈਗੇ ਨੇ ਸਾਨੂੰ ਅਪਗ੍ਰੇਡ ਹੋਣ ਦੀ ਜ਼ਰੂਰਤ ਹੈ ਸਾਨੂੰ ਟੈਕਨੋਲੋਜੀ ਨਾਲ ਲੈਸ ਹੋਣ ਦੀ ਜ਼ਰੂਰਤ ਹੈ ਸਾਨੂੰ ਇੰਟੈਲੀਜੈਂਟ ਮਿਨਿਸਟਰਸ ਦੀ ਲੋੜ ਹੈ ਠੀਕ ਹੈ ਜਿਹੜੇ ਇਸ ਚੀਜ਼ ਵੱਲ ਧਿਆਨ ਦੇਣ ਸਤਿ ਸ਼੍ਰੀ ਅਕਾਲ ਜੀ ਇੱਕ ਲਾਸਟ ਮਿੰਟ ਤੁਹਾਡੇ ਤੋਂ ਲੈਣਾ ਜਿਹੜਾ ਸਵਾਲ ਮੈਂ ਮਿਸਟਰ ਚੱਡਾ ਨੂੰ ਕੀਤਾ ਸੀ ਉਹੀ ਸਵਾਲ ਤੁਹਾਨੂੰ ਕਰ ਰਿਹਾ ਇਸਲਾਮਿਕ ਟੈਰਰਿਜ਼ਮ ਦਾ ਖਤਰਾ ਸਿਰਫ ਜੰਮੂ ਕਸ਼ਮੀਰ ਤੱਕ ਰਹਿ ਜਾਂਦਾ ਅਤੇ ਪੰਜਾਬ ਵਿੱਚ ਖਾਲਿਸਤਾਨ ਟੈਰਰਿਜ਼ਮ ਦਾ ਖਤਰਾ ਪੈਦਾ ਹੋ ਜਾਂਦਾ ਇਹਦੀ ਵਜ੍ਹਾ ਕੀ ਹੈਗੀ ਹੈ ਬਿਟਸ ਗੱਲ ਹੈਗੀ ਹੈ ਸਾਰੀ ਜਿਹੜੀ ਗੱਲਾਂ ਹੈਗੀਆਂ ਨੇ ਉਹ ਸਾਰੀ ਇੱਕੋ ਹੀ ਹੈਗੀਆਂ ਨੇ ਜਿਹੜਾ ਟੈਰਰਿਜ਼ਮ ਹੈਗਾ ਇਹਦਾ ਕੋਈ ਧਰਮ ਨਹੀਂ ਹੈਗਾ ਜਿੰਨੇ ਵੀ ਡਿਸਗਰੰਟਲਡ ਐਲੀਮੈਂਟਸ ਕਿੱਥੋਂ ਵੀ ਮਿਲਣਗੇ ਕਿਸੇ ਵੀ ਧਰਮ ਦੇ ਕਿਸੇ ਵੀ ਦੇਸ਼ ਦੇ ਕਿਸੇ ਵੀ ਨੈਸ਼ਨੈਲਿਟੀ ਦੇ ਦੇ ਵਿਲ ਟਰਾਈ ਟੂ ਪੁੱਟ ਦੈਮ ਆਲ ਟੁਗੈਦਰ ਹਾਂ ਕੰਟਰੀਜ਼ ਜਿਹੜੀ ਆਈਡੈਂਟੀਫਾਈ ਕਰੀਏ ਦੇ ਆਰ ਗੋਇੰਗ ਟੂ ਬੀ ਪਾਕਿਸਤਾਨ ਐਂਡ ਚਾਈਨਾ ਵਿਕਰਮਜੀਤ ਇੱਕ ਆਖਰੀ ਸਵਾਲ ਮੈਂ ਚਰਚਾ ਫਿਰ ਸਮਾਪਤ ਕਰਨੀ ਹੈ ਤੁਸੀਂ ਬਹੁਤ ਹੌਲੀ ਜਿਹੀ ਕਰਤਾਰਪੁਰ ਕੋਰੀਡੋਰ ਦਾ ਜ਼ਿਕਰ ਕਰਕੇ ਸੀਗੇ ਇਸ ਮਾਮਲੇ ਦਾ ਕਰਤਾਰਪੁਰ ਕੋਰੀਡੋਰ ਨਾਲ ਕੀ ਲਿੰਕ ਹੈ ਦੇਖੋ ਆਈ ਥਿੰਕ ਦੇਰ ਆਰ ਫੋਰਸਿਸ ਵਿਦਇਨ ਇੰਡੀਆ ਆਲਸੋ ਵਿਚ ਆਰ ਅਨਹੈਪੀ ਵਿਦ ਕਰਤਾਰਪੁਰ ਕੋਰੀਡੋਰ ਔਰ ਕੁਛ ਪੋਲੀਟੀਕਲ ਲੀਡਰਸ ਨੇ ਜਿਹੜੇ ਬੜੇ ਓਪਨਲੀ ਕਰਤਾਰਪੁਰ ਨੂੰ ਡਾਇਰੈਕਟਲੀ ਵਿਦ ਟੈਰਰਿਜ਼ਮ ਜੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸੋ ਇਹ ਜਿਹੜਾ ਹਾਈਪ ਕ੍ਰੀਏਟ ਕਰ ਰਹੇ ਨੇ ਕਿ ਇਹ 26/11 ਵਾਲਾ ਅਟੈਕ ਹੋਣ ਵਾਲਾ ਸੀਗਾ ਫੈਸਟੀਵਲਸ ਆ ਰਹੇ ਨੇ ਪੰਜਾਬ ਉਹ 'ਤੇ ਅਟੈਕ ਹੋਣ ਵਾਲਾ ਸੀਗਾ ਇਹ ਸਾਰਾ ਇੱਕ ਮਾਹੌਲ ਕਰਨ ਦੀ ਵੀ ਦਿਸ ਸੈਕਸ਼ਨ ਆਫ ਜਿਹੜੀਆਂ ਫੋਰਸਿਸ ਨੇ ਕਿ ਪੰਜਾਬ ਵਿੱਚ ਫਿਰ ਟੈਰਰਿਜ਼ਮ ਆ ਗਿਆ ਔਰ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲ੍ਹ ਜਾਏਗਾ ਉਹਦੇ ਨਾਲ ਵੀ ਬਿਲਕੁਲ ਗੇਟ ਖੁੱਲ੍ਹ ਜਾਣਗੇ ਫੋਰ ਟੈਰਰਿਜ਼ਮ ਉਹਨਾਂ ਦਾ ਏਮ ਇਹ ਹੈਗਾ ਔਰ ਵੀ ਸ਼ੁਡ ਬੀ ਵੈਰੀ ਕੇਅਰਫੁੱਲ ਕਿ ਫੋਰ ਐਗਜ਼ਾਮਪਲ ਇਹਨਾਂ ਨੇ ਸਿੱਧੀ ਜੋੜਤੀ ਕਿ ਜੀ ਇਹ ਪੰਜਾਬ ਵਿੱਚ ਵਾਇਲੈਂਸ ਕਰਨ ਲਈ AK-47s ਆਈਆਂ ਸੀ ਵੇਅਰ ਐਜ਼ ਦੀ ਐਵੀਡੈਂਸ ਜਿਹੜੀ ਹਾਰਡ ਐਵੀਡੈਂਸ ਹੈ ਇਜ਼ ਪੁਆਇੰਟਿੰਗ ਟੂਵਰਡ ਸਮਥਿੰਗ ਐਲਸ ਫੋਰ ਐਗਜ਼ਾਮਪਲ ਅਗਰ ਤੁਸੀਂ 26/11 ਵਾਲਾ ਹਮਲਾ ਕਰਨ ਦੀ ਕੋਸ਼ਿਸ਼ ਦੀ ਗੱਲ ਕਰਦੇ ਹੋ ਕਿ 26/11 ਵਾਲਾ ਇੰਨਾ ਵੱਡਾ ਹਮਲਾ ਕਰਨ ਲੱਗ ਨਾ ਇਹ ਜਿਹੜੀਆਂ AK-47 ਰਾਈਫਲਸ ਆਈਆਂ ਨੇ 6 ਜਾਂ 4 ਜਣੇ ਇਹਨਾਂ ਵਿੱਚ ਇੱਕ ਵੀ ਅੰਡਰ ਬੈਰਲ ਗ੍ਰੇਨੇਡ ਲਾਂਚਰ ਨਹੀਂ ਹੈਗਾ ਵੈਨਐਵਰ ਯੂ ਗੋ ਇਨ ਫੋਰ ਐਨ ਅਜ਼ੋਲਟ ਆਫ ਦ ਕਾਇੰਡ ਆਫ 26/11 ਜਿਹੜਾ ਕੀਤਾ ਹੈ ਜਾਂ ਹਿਊਜ ਅਜ਼ੋਲਟ ਟੈਰਰਿਸਟ ਆਰ ਆਲਵੇਜ਼ ਆਰਮਡ ਵਿਦ ਅੰਡਰ ਬੈਰਲ ਗ੍ਰੇਨੇਡ ਲਾਂਚਰਸ ਔਨ AK-47 ਔਰ AK-56 ਰਾਈਫਲਸ ਦੀਜ਼ ਰਾਈਫਲਸ ਡੋਂਟ ਹੈਵ ਇਟ ਦੈਟ ਮੀਨਸ ਦੇ ਵਰ ਮੈਂਟ ਫੋਰ ਸਮਥਿੰਗ ਐਲਸ ਨੋ ਅਪਰ
मीडिया के थ्रू इन्ना हाइप क्रिएट कर रहे जी 26/11 वाला अटैक होने वाला सी। सो आई थिंक वी हैव टू बी वेरी केयरफुल कि साढ़े देश में भी ऐसे लोग ने जिहड़े करतारपुर साहब कोरीडोर के अगेंस्ट ने और वो एक इनू हाइप क्रिएट करके थ्योरिया फ्लोट कर करके इन्हों का टारगेट कुछ होर भी और दूजा एक भी है एट द जियोपोलिटिकल लैवल क्योंकि यूएन की यूएन जनरल असैम्बली की 27th डिबेट है इंडिया और पाकिस्तान के प्राइम मिनिस्टर्स ने गल करनी है और इंडिया का है कि पाकिस्तान इज अ जियो ग्लोबल एपीसेंटर ऑफ टूरिज्म सो दिस इज ऑल्सो विल बी यूज विच इज़ राइट कि पाकिस्तान इज यू नो स्पॉन्सरिंग टूरिज्म सो ओदे विच भी साडा ठीक है। हाँ चढ़ा सब लास्ट पॉइंट फटाफट सर मैं एक गल कहना चाहूँगा कि जिते विक्रम जी ने एक गल कही कि इन्हों के नाल ग्रनेड लॉन्चर्स नहीं सके तो मे बी ए जड़ी प्रोसैस फड़ी गई है इन विच ही होल्ड की गई है मे बी नेक्स्ट दौरे जोड़े ਉਹਨਾਂ ਦੇ ਡਰੋਨਸ ਦੇ ਆਣੇ ਹੋਣ ਉਹਨਾਂ ਚ ਬਾਕੀ ਸਮਾਨ ਆਣਾ ਹੋਵੇ ਗੰਦੀਪ ਜੀ ਦੇ ਫਿਟਡ ਔਨ ਟੂ ਦ ਰਾਈਟ ਦੈਟ ਵੁੱਡ ਬੀ ਵਨ ਥਿੰਗ ਤੁਹਾਨੂੰ ਵੀ ਕਰਤਾਰਪੁਰ ਕੋਰੀਡੋਰ ਦਾ ਵਿੱਚ ਕੋਈ ਲੱਗਦਾ ਬਿਲਕੁਲ ਕਿਤੇ ਨਾ ਕਿਤੇ ਤਾਂ ਹੋ ਹੀ ਸਕਦਾ ਕਿਉਂਕਿ ਇਸ ਤੋਂ ਪਹਿਲਾਂ ਜੇ ਹੋ ਸਕਦਾ ਫਿਰ ਤੁਹਾਨੂੰ ਸਟੇਟਮੈਂਟ ਦੇਣੀ ਚਾਹੀਦੀ ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਦੋਂ ਇਹ ਇਸ ਤਰ੍ਹਾਂ ਦੇ ਵੀ ਜਿਹੜੇ ਲੈਟਰਸ ਅਨੋਨਿਮਸ ਲੈਟਰ ਆਉਂਦੇ ਰਹੇ ਕਿ ਫਿਰੋਜ਼ਪੁਰ ਦਾ ਜਿਹੜਾ ਹੈਗਾ ਰੇਲਵੇ ਸਟੇਸ਼ਨ ਉਹ ਉਡਾ ਦਿੱਤਾ ਜਾਊਗਾ ਜਲੰਧਰ ਵਾਲੇ ਦੀ ਵੀ ਗੱਲ ਹੋਈ ਅੰਮ੍ਰਿਤਸਰ ਵਾਲੇ ਦੀ ਵੀ ਹੋਈ ਕਿਤੇ ਨਾ ਕਿਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੱਖਵਾਦੀ ਫੋਰਸਿਸ ਹੈਗੀਆਂ ਉਹ ਚਾਹੁੰਦੀਆਂ ਵੀ ਨਹੀਂ ਹੈਗੀਆਂ ਕਿ ਕਰਤਾਰਪੁਰ ਕੋਰੀਡੋਰ ਖੁੱਲੇ। ਇੱਕ ਮਿੰਟ ਕੇਪੀ ਰਿਮੈਂਬਰ ਦੇਰ ਵਾਸ ਦਿਸ ਨਿਊਜ਼ ਕਿ ਇਨੋਵਾ ਹਾਈਜੈਕ ਹੋ ਗਈ ਹੈ ਉਹਦਾ ਡਰਾਈਵਰ ਕਿਡਨੈਪ ਹੋ ਗਿਆ ਜਿਸ ਤਰ੍ਹਾਂ ਪਠਾਨਕੋਟ ਅਟੈਕ ਹੋਇਆ ਉਹਦੇ ਬਾਅਦ ਤੁਸੀਂ ਪੰਜਾਬ ਪੁਲਿਸ ਨੇ ਉਹਦੀ ਜ਼ਿਕਰ ਨਹੀਂ ਕੀਤਾ ਕਿ ਇਨੋਵਾ ਗਈ ਕਿੱਥੇ ਕਿਡਨੈਪਿੰਗ ਕੀ ਸੀ ਉਹਦੀ। ਸ਼ਸ਼ੀ ਕਾਂਜ ਤੁਹਾਨੂੰ ਵੀ ਲੱਗਦਾ ਕਰਤਾਰਪੁਰ ਕੋਰੀਡੋਰ ਦਾ ਨਹੀਂ ਕਰਤਾਰਪੁਰ ਕੋਰੀਡੋਰ ਤੋਂ ਕੁਛ ਬੰਦੇ ਹੈਗੇ ਨੇ ਕੁਛ ਸੈਕਸ਼ਨਸ ਹੈਗੇ ਜਿਹੜੇ ਅਪੋਜ਼ ਕਰ ਰਹੇ ਹੈਗੇ ਨੇ ਕਿਸੇ ਨਾ ਕਿਸੇ ਪ੍ਰੀਟੈਕਸ ਤੇ ਉਸ ਗੱਲ ਨੂੰ ਲੈਂਦੇ ਰਹਿਣਗੇ ਪਰ ਮੈਨੂੰ ਨਹੀਂ ਜਾਪਦਾ ਕਿ ਕਰਤਾਰਪੁਰ ਕੋਰੀਡੋਰ ਕਿਸੇ ਵੀ ਤਰੀਕੇ ਨਾਲ ਅਨਸੇਫ ਹੈਗਾ ਜਾਂ ਉਹਦੇ ਬਾਰੇ ਕਿੰਤੂ ਪ੍ਰੰਤੂ ਕੀਤਾ ਜਾ ਸਕਦਾ। ਚਲੋ ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ, ਸ਼ਸ਼ੀਕਾਂਤ ਜੀ ਤੁਹਾਡਾ ਬਹੁਤ ਧੰਨਵਾਦ, ਤਾਰਨੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਗਗਨਦੀਪ ਸਿੰਘ ਚੱਡਾ ਤੁਹਾਡਾ ਬਹੁਤ ਧੰਨਵਾਦ। ਡਰੋਨ ਸਾਜ਼ਿਸ਼ ਤੇ ਸਰਹੱਦ ਅਸੀਂ ਡਿਬੇਟ ਕੀਤੀ ਹੈ, ਇਹ ਡਿਬੇਟ ਇਹੋ ਜਿਹੀ ਹੈ ਕਿ ਬਹੁਤ ਸੰਭਲ ਕੇ ਇਸ ਸਾਰੇ ਮੁੱਦੇ ਨੂੰ ਚੁੱਕਣਾ ਪੈਂਦਾ, ਪੁੱਛਣਾ ਪੈਂਦੇ ਹੈਗੇ ਸਵਾਲ। ਜੇ ਅਸੀਂ ਵੀ ਇਹੋ ਜਿਹੀਆਂ ਗੱਲਾਂ ਕਰਾਂਗੇ 26/11 ਤਾਂ ਇਹ ਵੋ 26/11 ਵਿੱਚ ਜੋ ਕੁਛ ਹੋਇਆ ਸੀਗਾ ਤੁਹਾਨੂੰ ਸਾਰਿਆਂ ਨੂੰ ਪਤਾ, ਉਹਦੇ ਵਿੱਚ ਕਿਹੋ ਜਿਹੀ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਗਿਆ ਸੀ, ਕਿਹੋ ਜਿਹੇ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਸੀਗਾ। ਹਰ ਗੱਲ ਨੂੰ ਵਧਾ ਚੜਾ ਕੇ ਪੇਸ਼ ਨਹੀਂ ਕਰਨਾ ਚਾਹੀਦਾ ਗਾ, ਖਬਰ ਦੀ ਸੰਜੀਦਗੀ ਦੇ ਨਾਲ ਚਰਚਾ ਹੋਣੀ ਚਾਹੀਦੀ ਹੈ ਅਤੇ ਸਮਝਣਾ ਚਾਹੀਦਾ ਹੈ ਕਿ ਅਸਲ ਮੁੱਦਾ ਹੈ ਕੀ ਹੈ ਅਤੇ ਅਸਲ ਟਾਰਗੇਟ ਹੈ ਕੀ ਹੈ। ਜੋ ਟਾਰਗੇਟ ਤੁਹਾਨੂੰ ਸਮਝ ਆ ਜੂਗਾ ਅਤੇ ਫਿਰ ਤੁਹਾਨੂੰ ਇਹ ਵੀ ਸਮਝ ਆ ਜਾਵੇਗਾ ਕਿ ਟੀ ਵੀ ਵਿੱਚ ਡਿਬੇਟ ਹੈ ਜਿਹੜੀ ਕਿਸ ਤਹਿਜ਼ੀਬ ਨਾਲ ਬਣਦੀ ਹੈ ਕੀ ਹੈ। ਬਹੁਤ ਧੰਨਵਾਦ।